ਅੱਜ ਦਾ ਪ੍ਰਸੰਗ ਭੰਗਾਣੀ ਦਾ ਯੁੱਧ ਹੈ। ਇਹ ਯੁੱਧ 10ਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਜੀ ਸਰੂਪ ਸ੍ਰੀ ਗੁਰੂ ਗੋਬਿੰਦ ਰਾਏ ਜੀ ਦੇ ਜੀਵਨ ਕਾਲ ਦਾ ਪਹਿਲਾ ਯੁੱਧ ਹੈ। ਉਂਝ ਗੁਰ ਇਤਿਹਾਸ ਵਿੱਚ ਇਹ ਪੰਜਵਾਂ ਯੁੱਧ ਹੈ। ਜਦੋਂ ਯੁੱਧ ਦੀ ਗੱਲ ਆਉਂਦੀ ਹੈ ਤਾਂ ਪ੍ਰਮੁੱਖ ਤੌਰ 'ਤੇ ਤਿੰਨ ਚੀਜ਼ਾਂ ਦੇ ਆਮ ਦਰਸ਼ਨ ਹੁੰਦੇ ਹਨ, ਜੜ, ਜੋਰੂ, ਜ਼ਮੀਨ। ਇਹ ਕਾਰਕ ਹਨ ਯੁੱਧ ਦੇ। ਲੜਨ ਦਾ ਸਾਜੂ ਸਮਾਨ ਸ਼ਸਤਰਾਂ ਦੀਆਂ ਭਿੰਨ ਭਿੰਨ ਵਨਗੀਆਂ, ਇਹਨਾਂ ਸ਼ਸਤਰਾਂ ਦੇ ਨਾਲ ਦੁਸ਼ਮਣ ਨੂੰ ਮਾਰਨਾ, ਮਿੱਤਰ ਨੂੰ ਬਚਾਉਣਾ। ਸ਼ਸਤਰ ਦਾ ਆਪਣਾ ਕੋਈ ਧਰਮ ਨਹੀਂ ਹੈ, ਇਹ ਜਿਸ ਦੇ ਹੱਥ ਵਿੱਚ ਹੈ ਉਸੇ ਦੇ ਧਰਮ ਅਨੁਸਾਰੀ ਹੋ ਜਾਂਦਾ। ਜੇ ਨਸਤਰ ਕਿਸੇ ਵੈਦ ਹਕੀਮ ਦੇ ਹੱਥ ਵਿੱਚ ਹੋਵੇ, ਸਰਜਨ ਦੇ ਹੱਥ ਵਿੱਚ ਹੋਵੇ, ਜੀਵਨ ਦਾਨ ਦਾ ਕਾਰਨ ਬਣਦੀ ਹੈ। ਇਹੋ ਨਸ਼ਤਰ ਸ਼ਸਤਰ ਬਣ ਕੇ ਕਿਸੇ ਜ਼ਾਲਮ ਦੇ ਹੱਥ ਵਿੱਚ ਹੋਵੇ, ਲੁੱਟ ਮਾਰ, ਕਤਲੋਗਾਰ, ਇੱਜ਼ਤ ਆਬਰੂ ਨੂੰ ਰੋਲਣ ਦਾ ਕਾਰਨ ਬਣਦੀ ਹੈ। ਜਿੰਨੇ ਵੀ ਸੰਸਾਰ 'ਤੇ ਯੁੱਧ ਹੋਏ ਹਨ ਉਹਨਾਂ ਦੇ ਪਿੱਛੇ ਕਾਰਨ 1, 2, 3 ਜਾਂ 1-1 ਕਰਕੇ 2-2 ਕਰਕੇ ਰਹੇ ਹਨ। ਪਰ ਬੜਾ ਆਸ਼ਚਰਜ ਕੌਤਕ ਹੈ ਕਿ ਗੁਰ ਇਤਿਹਾਸ ਦੇ ਸਨਮੁਖ ਆਏ ਯੁੱਧ ਕਿਸੇ 'ਤੇ ਹਮਲਾਵਰ ਨਹੀਂ ਹਨ, ਇਹ ਬਚਾਓ ਵਿੱਚ ਹਨ। ਫਿਰ ਇਹਨਾਂ ਜੰਗਾਂ ਯੁੱਧਾਂ ਦਾ ਕਾਰਨ ਨਾ ਤਾਂ ਜ਼ਰ ਹੈ, ਨਾ ਜੋਰੂ ਹੈ, ਨਾ ਜ਼ਮੀਨ ਹੈ। ਫਿਰ ਕਿਉਂ ਜੰਗ ਹੋਏ? ਕਾਰਨ ਧਰਮ ਉੱਤੇ ਅਧਰਮ ਦਾ ਹੱਲਾ ਹੈ, ਜ਼ਬਰਦਸਤੀ ਹੈ। ਉਸ ਜ਼ਬਰਦਸਤੀ ਨੂੰ, ਉਸ ਹੱਲੇ ਨੂੰ ਰੋਕਣ ਲਈ ਪਹਿਲਾਂ ਤਾਂ ਹੱਥ ਜੋੜੇ, ਬੇਨਤੀ ਕੀਤੀ, ਨਹੀਂ ਪ੍ਰਵਾਨ ਹੋਏ। ਤੱਤੀਆਂ ਤਵੀਆਂ 'ਤੇ ਵੀ ਬੈਠੇ ਤਾਂ ਵੀ ਕੋਈ ਜ਼ਾਲਮ ਅਤੇ ਜ਼ੁਲਮ ਦੇ ਵਿੱਚ ਅੰਤਰ ਨਹੀਂ ਆਇਆ। ਅਤੇ ਫਿਰ ਜਬ ਆਵ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਜ ਮਰੋ। ਜੇ ਹੱਥ ਜੋੜਿਆਂ ਦੀ ਲਾਜ ਨਹੀਂ ਹੈ, ਪੱਤ ਨਹੀਂ ਹੈ, ਤੇ ਫਿਰ ਅਜਿਹੇ ਹੱਥ ਤੋੜ ਦੇਣੇ ਚਾਹੀਦੇ ਹਨ। ਉਹਨਾਂ ਨੂੰ ਤੋੜਨ ਲਈ ਸ਼ਸਤਰ ਚੁੱਕਣਾ, ਸ਼ਸਤਰ ਨੂੰ ਪੂਜਣਾ, ਸ਼ਸਤਰ ਨੂੰ ਸੰਭਾਲਣਾ, ਇਹੀ ਯੋਗ ਹੈ। ਜਦੋਂ ਇੱਕ ਪਾਸੇ ਜ਼ਾਲਮ ਦੇ ਹੱਥ ਵਿੱਚ ਫੜਿਆ ਹੋਇਆ ਜ਼ੁਲਮ ਦਾ ਪ੍ਰਤੀਕ ਸ਼ਸਤਰ ਹੈ, ਉਸ ਸ਼ਸਤਰ ਨੂੰ ਮਾਤ ਦੇਣ ਲਈ ਧਰਮ ਦੇ ਹੱਥ ਵਿੱਚ ਧਰਮ ਦਾ ਸ਼ਾਸਤਰ ਪਕੜਿਆ ਹੋਇਆ ਜਦੋਂ ਆਹਮਣੇ ਸਾਹਮਣੇ ਹੁੰਦਾ ਹੈ ਤਾਂ ਉਹ ਧਰਮ ਯੁੱਧ ਅਖਵਾਉਂਦਾ ਹੈ। ਇਹ ਧਰਮ ਯੁੱਧ ਹੀ ਹੈ ਜੋ ਭੰਗਾਣੀ ਦੇ ਮੈਦਾਨ ਵਿੱਚ ਇੱਕ ਪਾਸੇ ਹੰਕਾਰ ਦਾ ਪ੍ਰਤੀਕ ਪਹਾੜੀ ਰਾਜੇ ਨੇ, ਦੂਸਰੇ ਪਾਸੇ ਸਵੈਮਾਨ ਦਾ ਪਰਚਮ ਲੈ ਕੇ ਘੁੰਮ ਰਿਹਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 10ਵੇਂ ਰੂਪ ਸ੍ਰੀ ਗੁਰੂ ਗੋਬਿੰਦ ਰਾਏ ਜੀ ਸ਼ਸਤਰ ਨੂੰ ਸ਼ਸਤਰ ਦੇ ਨਾਲ ਜ਼ੇਰ ਕਰਦੇ ਨੇ, ਔਰ ਉਹਨਾਂ ਦੀ ਝੋਲੀ ਵਿੱਚ ਹਾਰ, ਉਹਨਾਂ ਦੀ ਨਮੋਸ਼ੀ ਉਹਨਾਂ ਨੂੰ ਸੌਂਪ ਕੇ ਤੋਰਦੇ ਹਨ। ਆਓ ਇਸ 10ਵੇਂ ਜਾਮੇ ਦੇ ਪਹਿਲੇ ਅਤੇ ਗੁਰ ਇਤਿਹਾਸ ਦੇ 5ਵੇਂ ਜੰਗ ਇਸ ਯੁੱਧ ਦੀ ਗਾਥਾ
ਸਰਵਣ ਕਰੀਏ। ਇਸ ਨੂੰ ਭਾਵਪੂਰਤ ਸ਼ਬਦਾਂ ਦੀ ਵਨਗੀ ਵਿੱਚ ਪਰੋਇਆ ਹੈ, ਭਾਵਾਂ ਵਿੱਚ ਪਗੋਇਆ ਹੈ ਦਰਵੇਸ਼ ਕਵੀ ਸੰਤ ਕਵੀ ਭਾਈ ਵੀਰ ਸਿੰਘ ਜੀ ਨੇ। ਇੱਕ ਵਾਰੀ ਪਿਆਰ ਨਾਲ ਸਾਰੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਹਿਮਾਲਿਆ ਦੇ ਪਹਾੜਾਂ ਨੂੰ ਛੱਡ ਕੇ ਜਮਨਾ ਸਿਰਮੌਰ ਤੇ ਡੇਰੇ ਦੀ ਦੂਨ ਦੇ ਵਿਚਕਾਰੇ ਜੇ ਰੁਮਕ ਰੁਮਕ ਵਗਦੀ ਸ਼ਵਾਲਕ ਦੇ ਪੈਰਾਂ ਨੂੰ ਆ ਚੁੰਮਦੀ ਹੈ ਤੇ ਇਸ ਦੇ ਇੱਕ ਪੱਬ ਜਿਹੇ ਦੀ ਮਾਨੋ ਪਰਿਕਰਮਾ ਕਰਕੇ ਮੈਦਾਨਾਂ ਵਿੱਚ ਜਾ ਨਿਕਲਦੀ। ਇਸ ਘੁਮਾਟੀ ਖਾਣ ਵਾਲੇ ਥਾਂ ਤੇ ਇਹਦੇ ਪਛੋਂ ਵਾਲੇ ਪਾਸੇ ਨੂੰ ਪੌਂਟਾ ਟਿਕਾਣਾ ਇਹ ਨਗਰਿਕ ਵਸਿਆ ਦਿਖਿਆ। ਨਵਾਂ ਹੈ ਪਰ ਰੌਣਕਦਾਰ ਹੈ। ਪਹਿਲਾਂ ਹੀ ਕੁਦਰਤ ਨੇ ਇਸ ਨੂੰ ਰਮਣੀਕ ਬਣਾਇਆ ਹੋਇਆ ਸੀ, ਹੁਣ ਕੁਦਰਤ ਦੇ ਰਸੀਏ ਨੇ ਇਸ ਨੂੰ ਚਾਰ ਚੰਨ ਲਾ ਦਿੱਤੇ ਹਨ। ਇਸ ਮੋੜ ਤੇ ਹਰੇ ਹਰੇ ਕਚਾਹ ਵਰਗੇ ਰੰਗ ਦਾ ਨਿਰਮਲ ਪ੍ਰਵਾਹ ਅਚਰਜ ਤੇਜ਼ੀ ਨਾਲ ਜਾਂਦਾ ਮਨ ਨੂੰ ਮੋਹਦਾ ਹੈ। ਅੱਜ ਯਮੁਨਾ ਤੋਂ ਪਾਰ ਪੂਰਬਲੇ ਕਿਨਾਰੇ ਵੱਟਿਆਂ ਵਰਗੇ ਪੱਥਰਾਂ ਦੇ ਨਾਲ ਵਿਸ਼ੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੰਗੀ ਸਭਾ ਲਗਾ ਰਹੇ ਹਨ। ਚੋਣਵੇਂ ਸਿਰਕਰਦੇ ਬੈਠੇ ਹਨ ਤੇ ਵਿਚਾਰ ਹੋ ਰਹੀ ਹੈ। ਪਹਿਲੀ ਸੋਚ ਹੁੰਦੀ ਰਹੀ ਕਿ ਕਿਉਂ ਹੱਲਾ ਹੋਣ ਲੱਗਾ ਹੈ, ਫਿਰ ਵਿਚਾਰ ਛਿੜੀ ਕਿ ਕਿਵੇਂ ਰਾਜਿਆਂ ਵੱਲੋਂ ਆ ਰਹੇ ਹਮਲੇ ਦੇ ਮੁਕਾਬਲੇ ਤੇ ਉਹਦਾ ਟਾਕਰੇ ਦੇ ਵਿੱਚ ਖਲੋਣਾ, ਜਿਸ ਵਿੱਚ ਜੀਤ ਹੋਵੇ ਔਰ ਆਪਣਾ ਨੁਕਸਾਨ ਵੀ ਘੱਟ ਹੋਵੇ। ਸਭ ਤੋਂ ਪਹਿਲੀ ਗੱਲ ਸੀ ਮੈਦਾਨ ਜੰਗ ਦਾ ਟਿਕਾਣਾ ਚੁਣਨੇ ਦੀ। ਸੋ ਇਸ ਵਿਚਾਰ ਹੁੰਦੀ ਵਿੱਚ ਦਇਆ ਰਾਮ ਬ੍ਰਾਹਮਣ ਜੋ ਗੁਰੂ ਕੀ ਸੂਰਮਿਆਂ ਵਿੱਚੋਂ ਇੱਕ ਸੀ ਬੋਲਿਆ, ਹੇ ਪ੍ਰਭੂ, ਅਸੀਂ ਪੌਂਟੇ ਨੂੰ ਯੁੱਧ ਟਿਕਾਣਾ ਨਾ ਬਣਾਈਏ, ਜੋ ਆਪਣਾ ਤੇ ਆਪਣੇ ਵਸਾਏ ਨਗਰ ਵਾਸੀਆਂ ਦਾ ਨੁਕਸਾਨ ਕੁਛ ਨਾ ਹੋਵੇ। ਤਦ ਮਾਮਾ ਕਿਰਪਾਲ ਚੰਦ ਜੀ ਬੋਲੇ, ਇਸ ਥਾਂ ਤੋਂ ਕੋਈ 6 ਕੁ ਕੋਹ ਉੱਪਰ ਵਾਲੇ ਪਾਸੇ ਭੰਗਾਣੀ ਦੇ ਟਿਕਾਣੇ ਜਿੱਥੇ ਪਾਰਲੇ ਪਾਸੇ ਚੂੜਪੁਰ ਗ੍ਰਾਮ ਹੈ, ਜੇ ਉੱਥੇ ਜੰਗ ਮਚਾਇਆ ਜਾਵੇ ਉਹ ਹੈ ਵੱਡਾ ਪੱਤਣ। ਉੱਥੇ ਉਹਨਾਂ ਨੇ ਇਸ ਉਰਾਰ ਆ ਕੇ ਸਾਡੇ ਪੌਂਟੇ 'ਤੇ ਧਾਈ ਕਰਨੀ ਹੈ, ਅਸੀਂ ਉੱਥੇ ਹੀ ਉਹਨਾਂ ਨੂੰ ਰੋਕੀਏ। ਯਮੁਨਾ ਦੇ ਕਿਨਾਰੇ ਖੁੱਲ੍ਹਾ ਲੰਮਾ ਮੈਦਾਨ ਹੈ, ਫਿਰ ਕੁਛ ਚੜ੍ਹਾਈ ਹੈ, ਉਹ ਚੜ੍ਹ ਕੇ ਖੁੱਲ੍ਹਾ ਮੈਦਾਨ ਹੈ, ਅਸੀਂ ਉਹਨਾਂ ਨੂੰ ਇਸ ਮੈਦਾਨੇ ਨਾ ਚੜ੍ਹਨ ਦਈਏ, ਇਹ ਅਸੀਂ ਹੁਣੇ ਮੰਨ ਲਈਏ ਅਤੇ ਉਹ ਹੇਠਲੇ ਮੈਦਾਨ ਵਿੱਚ ਰਹਿਣ। ਇਹ ਵੀ ਇੱਕ ਜੰਗੀ ਚਾਲ ਸੀ ਪਰ ਹੁਣ ਵੀ ਚਾਹੀਦੀ ਹੈ। ਯੁੱਧ ਨੀਤੀ ਵਿੱਚ ਜਗ੍ਹਾ ਦਾ, ਸਾਜੋ ਸਮਾਨ ਦਾ ਅਤੇ ਦੁਸ਼ਮਣ ਦੀ ਸ਼ਕਤੀ ਦਾ ਪਤਾ ਹੋਣਾ ਚਾਹੀਦਾ। ਜਿੱਥੇ ਜੰਗ ਹੋਣਾ ਉੱਥੇ ਪਾਣੀ ਜ਼ਰੂਰ ਹੋਵੇ, ਜ਼ਖਮੀਆਂ ਨੂੰ ਸੰਭਾਲਣ ਲਈ ਕੋਈ ਰਾਖਵੀਂ ਜਗ੍ਹਾ ਵੀ ਹੋਵੇ। ਆਪਾਂ ਐਸੀ ਥਾਂ ਦੇ ਉੱਤੇ ਘਾਟ ਬਣਾ ਲਈਏ, ਉੱਤੋਂ ਮਾਰੀਏ ਗੋਲੀਆਂ, ਤੀਰਾਂ ਦੀ ਕਰੀਏ ਵਰਖਾ ਅਤੇ ਫਿਰ ਆਹਮੋ ਸਾਹਮਣੇ ਕਰੀਏ ਹਮਲਾ, ਇਸ ਰਸਤੇ ਹੀ ਕੁਮਕਾਂ ਘੱਲੀਏ। ਇਹ ਜੰਗ ਯੁੱਧ ਦੀ ਨੀਤੀ ਬਣਾ ਕੇ ਦੱਸੀ ਜਾ ਰਹੀ ਹੈ। ਮਾਮਾ ਜੀ ਦੀ ਇਹ ਵਿਉਂਤ ਸਾਹਿਬਾਂ ਨੇ ਸਲਾਹੀ ਅਤੇ ਹੋਰ ਜਥੇਦਾਰਾਂ ਨੇ ਵੀ ਪਸੰਦ ਆਈ। ਮਾਮਾ ਜੀ ਦੀ ਇਹ ਵਿਉਂਤ ਸਾਹਿਬਾਂ ਨੇ ਸਲਾਹੀ ਅਤੇ ਹੋਰ ਜਥਾਦਾਰੇ ਦੀ ਵੀ ਪਸੰਦ ਆਈ। ਇਸ ਤੋਂ ਉਪਰੰਤ ਜਥਿਆਂ ਦੀ ਵੰਡ ਹੋਈ, ਸਮਾਨ ਦੀ ਜਾਂਚ ਪੜਤਾਲ ਅਤੇ ਵਿਚਾਰ ਹੋਈ। ਇਸ ਵੇਲੇ ਨੰਦ ਚੰਦ ਨੇ ਦੱਸਿਆ ਕਿ ਇੱਕ ਸਿੱਖ ਬਹੁਤ ਘੋੜੇ ਇਕੱਠੇ ਕਰਕੇ ਆਪ ਵਾਸਤੇ ਲਿਆ ਰਿਹਾ ਸੀ। ਭੀਮ ਚੰਦ ਨੇ ਪਤਾ ਲੱਗ ਜਾਣ ਕਰਕੇ ਉਹਨਾਂ ਵੱਲੋਂ ਕੁਛ ਰੋਕ ਦਾ ਵਿਚਾਰ ਹੋਇਆ
ਪਰ ਅਸੀਂ ਆਪਣੇ ਸਵਾਰਾਂ ਸਮੇਤ ਪਹੁੰਚ ਗਏ ਤੇ ਉਹਨਾਂ ਨੂੰ ਉਤਾਵਲ ਨਾਲ ਭਜਾ ਕੇ ਨਾਲ ਲੈ ਆਏ ਹਾਂ। ਇਸ ਗੱਲ ਨਾਲ ਸਤਿਗੁਰੂ ਜੀ ਪ੍ਰਸੰਨ ਹੋਏ ਤੇ ਹੁਕਮ ਦਿੱਤਾ ਕਿ ਇਹ ਘੋੜੇ ਸਿੱਖ ਸੁਦਾਗਰ ਤੋਂ ਲੈ ਲਏ ਜਾਣ ਤੇ ਕੱਲ ਇਹਨਾਂ ਦੀ ਵੰਡ ਸੂਰਮਿਆਂ ਪ੍ਰਤੀ ਕਰਾਂਗੇ। ਫਿਰ ਵੈਰੀ ਦਲ ਦੀ ਸੈਨਾ ਤੇ ਉਹਨਾਂ ਪਾਸ ਸਮਾਨ ਦੀ ਵਿਚਾਰ ਹੋਈ। ਚਾਹੇ ਅੰਦਾਜ਼ਾ ਆਪਣੀ ਸੈਨਾ ਤੋਂ ਬਹੁਤ ਵਧੀਕ ਸੀ, ਪਰੰਤੂ ਆਪਣੀ ਵੀਰਤਾ ਤੇ ਜੰਗੀ ਵਿਉਂਤਾ ਦੀ ਪ੍ਰਬਲਤਾ ਤੇ ਸਾਈਂ ਭਰੋਸੇ ਦੇ ਆਸਰੇ ਨਿਸ਼ਚਿੰਤ ਜੀਤ ਤੇ ਕਿਸੇ ਨੂੰ ਸ਼ੱਕ ਨਹੀਂ ਸੀ ਤੇ ਨਾ ਇਹ ਭਾਵ ਇਸ ਤਰ੍ਹਾਂ ਦਾ ਪਦ ਸੀ ਕਿ ਜਿਸ ਵਿੱਚ ਬੁੱਧੀ ਤੇ ਬਲ ਬੇਪਰਵਾਹ ਹੋ ਕੇ ਮਨੋਰਥ ਹੀ ਗਵਾ ਲੈਣ। ਸਾਰੇ ਮਾਮਲੇ ਤੇ ਵਿਚਾਰ ਮਗਰੋਂ ਉੱਠੇ, ਕਿਨਾਰੇ ਤੇ ਆਏ, ਅੱਗੇ ਬੇੜੀਆਂ ਤਿਆਰ ਸਨ, ਸਾਰੇ ਚੜ੍ਹ ਕੇ ਉਰਾਰਲੇ ਪਾਸੇ ਪਹੁੰਚੇ ਆ ਗਏ। ਜਦ ਕਿਲੇ ਵਿੱਚ ਅਪੜੇ, ਜੋ ਕੱਚੀ ਗੜੀ ਵਾਂਗੂ ਉੱਚੇ ਥਾਂ ਬਣਾ ਲਿਆ ਹੋਇਆ ਸੀ, ਤਾਂ ਦੂਸਰਾ ਸੂਈਆ ਆ ਗਿਆ ਜਿਸ ਨੇ ਦੱਸਿਆ ਹੈ ਕਿ ਫਤਿਹ ਸ਼ਾਹ ਦੇ ਟਿਕਾਣੇ ਤਿਆਰੀ ਜ਼ੋਰ ਸ਼ੋਰ ਨਾਲ ਹੋ ਰਹੀ ਹੈ। ਇਸ ਤੋਂ ਵੈਰੀ ਦਲ ਤੇ ਸਮਾਨ ਦਾ ਹੋਰ ਅੰਦਾਜ਼ਾ ਵੀ ਲੱਗ ਗਿਆ। ਇਸ ਨੇ ਇਹ ਵੀ ਦੱਸਿਆ ਹੈ ਕਿ ਫੌਜ ਤੋਂ ਛੁੱਟ ਪਿੰਡਾਂ ਦੀ ਛੇੜ ਵੀ ਇਕੱਠੀ ਹੋਈ ਪਈ ਹੈ, ਜੋ ਗਿਣਤੀ ਨੂੰ ਹੋਰ ਵਧਾਏਗੀ। ਇਹ ਸੁਣ ਕੇ ਗੁਰੂ ਜੀ ਸਮਝੇ ਕਿ ਇਹ ਅਣਸਿੱਖੀ ਭੀੜ ਹੈ, ਅਕਸਰ ਹਾਰ ਦਾ ਕਾਰਨ ਬਣ ਜਾਇਆ ਕਰਦੀ ਹੈ। ਜਿਸ ਵੇਲੇ ਪੈ ਲੁੱਟ ਤਾਂ ਇਹ ਲੁੱਟ ਦੀ ਸ਼ਰੀਕ ਸਭ ਤੋਂ ਅੱਗੇ ਹੋ ਕੇ ਤੇ ਜਦੋਂ ਪੈਰ ਖਿਸਕਣ ਤਾਂ ਇਹ ਨੱਸਣ ਦੇ ਸਭ ਤੋਂ ਮੂਹਰੇ। ਫਿਰ ਆਪ ਜੀ ਨੇ ਪੁੱਛਿਆ ਕਿ ਉੱਧਰ ਸੈਨਾ ਦੇ ਆਗੂ ਕੌਣ ਕੌਣ ਨਿਤਰੇ ਹਨ, ਤਾਂ ਉਸ ਜਸੂਸ ਨੇ ਦੱਸਿਆ ਹਨ ਤਾਂ ਕਈ, ਪਰ ਜੋ ਮੁਖੀ ਹਨ ਇੱਕ ਤੇ ਹੈ ਫਤਿਹ ਸ਼ਾਹ ਆਪ ਲੜੇਗਾ, ਹਰੀ ਚੰਦ ਮਧਕੁਰ ਜਸਵਾਲੀਆ, ਗਾਜੀ ਚੰਦ ਕੁੱਲੂਪਤੀ, ਰਾਮ ਸਿੰਘ ਜੰਮੂ ਵਾਲਾ ਤੇ ਡਡਵਾਰੀਆ ਤੇ ਕਟੋਚੀਆ ਕਿਰਪਾਲ, ਇਹਨਾਂ ਤੋਂ ਛੁੱਟ ਗੁਲੇਰ ਦਾ ਭੋਪਾਲ, ਕੋਟ ਲਹਿਰ ਆਦਿ ਦੇ ਕਈ ਹੋਰ ਰਾਜੇ ਹਨ ਜੋ ਮੋਹਰੇ ਹੋ ਕੇ ਲੜਨਗੇ। ਹੋ ਚੁੱਕੀ ਵਿਉਂਤ ਮੁਜਬ ਇੱਕ ਨਿੱਕਾ ਜਿਹਾ ਜਥਾ ਤਾਂ ਪਾਰ ਚਲਾ ਗਿਆ, ਜੋ ਵੈਰੀ ਦਲ ਦੀ ਪੂਰੀ ਸੂਹ ਲੈਂਦਾ ਤੇ ਭੇਜਦਾ ਰਹੇ। ਕੁਛ ਜਤੇ ਭੰਗਾਣੀ ਚਲੇ ਗਏ, ਜੋ ਥਾਂ ਦੇਖ ਕੇ ਡੇਰੇ ਪਾਉਣ ਤੇ ਰਸਤਾ ਦੇ ਸਮਾਨ ਘੋੜੇ ਬੰਨਣ ਤੇ ਸਲਾਹ ਖਾਨਾ ਟਿਕਾਉਣ ਦੇ ਪ੍ਰਬੰਧ ਕਰ। ਸਾਰੇ ਦਲ ਵਿੱਚ ਜਦੋਂ ਤਿਆਰੀ ਦਾ ਹੁਕਮ ਪਹੁੰਚ ਗਿਆ ਤਾਂ ਹੁਕਮ ਅਨੁਸਾਰ ਤਿਆਰੇ ਆਰੰਭ ਹੋ ਗਏ। ਗੁਰੂ ਜੀ ਦੀ ਸੈਨਾ ਵਿੱਚ 500 ਪਠਾਣ ਜਵਾਨ ਸੀ। ਇਹਨਾਂ ਨੂੰ ਗੁਰੂ ਜੀ ਨੇ ਨੌਕਰ ਰੱਖ ਲਿਆ ਹੋਇਆ ਸੀ। ਜਾਪਦਾ ਹੈ ਕਿ ਇਸ ਵਿਆਹ ਪਰ ਭੀਮ ਚੰਦ ਵੱਲੋਂ ਜੰਗ ਹੋ ਪੈਣ ਦਾ ਅਨੁਮਾਨ ਗੁਰੂ ਜੀ ਨੂੰ ਪਹਿਲਾਂ ਤੋਂ ਸੀ, ਇਸ ਲਈ ਜੰਗ ਦਾ ਸਮਾਨ ਤੇ ਨਫ਼ਰ ਦੋਵੇਂ ਵਧਾਏ ਜਾ ਰਹੇ ਸਨ। ਇਹਨਾਂ ਪਠਾਣਾਂ ਦੀ ਜੋ ਕਥਾ ਹੈ ਸੋ ਇਹ ਹੈ, ਇਹ ਔਰੰਗਜ਼ੇਬ ਦੇ ਨੌਕਰ ਸਨ ਤੇ ਕਿਸੇ ਖਤਾ ਕਰਕੇ ਉਸ ਨੇ ਆਪਣੀ ਨੌਕਰੀ ਤੋਂ ਕੱਢ ਦਿੱਤੇ ਸਨ। ਇਹਨਾਂ ਦਾ ਵਤਨ ਦਾਮਲਾ ਕਰਨਾਲ ਦੇ ਜ਼ਿਲ੍ਹੇ ਵਿੱਚ ਸੀ। ਬੇਨੌਕਰ ਹੋਏ ਇਹ ਸਡੌਰੇ ਆਏ ਤੇ ਆਪਣੇ ਪੀਰ ਬੁੱਧੂ ਸ਼ਾਹ ਨੂੰ ਮਿਲੇ। ਉਸ ਦੀ ਸਿਫਾਰਿਸ਼ ਨਾਲ ਇਹ ਪੌਂਟੇ ਅਪੜੇ ਤੇ ਗੁਰੂ ਜੀ ਨੇ ਨੌਕਰ ਰੱਖ ਲਏ। ਇਹਨਾਂ 500 ਪਠਾਣਾਂ ਦੇ ਸਰਦਾਰ ਦੇ ਨਾਮ ਇਸ ਤਰ੍ਹਾਂ ਸਨ, ਇੱਕ ਤਾਂ ਸੀ ਭੀਖਣ ਖਾਨ, ਫਿਰ ਕਾਲੇ ਖਾਨ, ਨਜਾਵਤ ਖਾਂ, ਹਯਾਤ ਖਾਂ ਤੇ ਪੰਜਵੇਂ ਦਾ ਨਾਂ ਸੀ ਜਵਾਹਰ ਖਾਂ। ਇਹ ਸਰਦਾਰ ਆਪਣੇ ਸਵਾਰਾਂ ਸਣੇ ਤਨਖਾਹਾਂ ਲੈਂਦੇ ਜੰਗੀ ਕਰਤਵ ਕਰਦੇ ਰਹੇ। ਅੱਜ ਦਲਾਂ ਵਿੱਚ ਜੰਗ ਦੀ ਤਿਆਰੀ ਦਾ ਹੁਕਮ ਹੋਇਆ ਤਾਂ ਇਹਨਾਂ ਨੇ ਮਿਲ ਕੇ ਮਸਲਤ ਕੀਤੀ ਕਿ ਜੰਗ ਵਿੱਚ ਅਸੀਂ ਨਾ ਰਲੀਏ ਤੇ ਖਿਸਕ ਚੱਲੀਏ। ਸੋ ਕਈ ਗੋਂਦਾਂ ਗੁੰਦ ਕੇ ਅਗਲੇ ਦਿਨ ਗੁਰੂ ਕੀ ਸੇਵਾ ਵਿੱਚ ਹਾਜ਼ਰ ਹੋਏ ਤੇ ਛੁੱਟੀ ਮੰਗਣ ਲੱਗੇ। ਇਸ ਵੇਲੇ ਇਹ ਖਬਰ ਸੁਖਦਾਈ ਕਿਵੇਂ ਵੀ ਨਹੀਂ ਸੀ, ਨਾ ਹੋ ਸਕਦੀ ਸੀ, ਪਰ ਗੁਰੂ ਕਿਆਂ ਵੱਲੋਂ ਇਹਨਾਂ ਨੂੰ ਸਮਝੌਤੇ ਦਿੱਤੇ ਗਏ ਕਿ ਤਨਖਾਹਾਂ ਵਧਾਉਣ ਦਾ ਵੀ ਭਰੋਸਾ ਦਿੱਤਾ ਗਿਆ, ਇੱਥੋਂ ਤਾਈਂ ਕਿ ਤਨਖਾਹ 5 ਗੁਣੀ ਕਰ ਦੇਣੀ ਕਹੀ।
पर उन्हां ने एक ना मनी। संगो शाह ने अखीर यह भी आख्या कि जित के आए तो एक एक ढाल मोरां दी भर के देंगे, तद भी ना मने। तद संगो शाह ने आके गुरु जी नूं कहा, हुण वह रखने योग नहीं हन, हुक्म होवे तां लुट कुट के कढ दईए। तां सतगुरु जी बोले, लुट्टो कुट्टो नहीं, जान दिओ। सो इउं वह चले गए। गए सन ये कह के किसी घर नूं चले आ, पर थोड़ी दूर जाके जमुना पार हो गए ते गढ़वाल दे रस्ते पै अगे राजा नूं जा मिले। इन्हां विचों एक काले खां अपने जथे समेत इत्थे रह गया सी। ये अपने साथियों नूं भी निमक हराम होणों वरजदा रहा। जद वह ना मने तो यह नाल ना गया ते निमक हलाली ले चरण शरण रह पिया। गुरु जी ने जद यह गल सुनी तो उसनूं भी चले जाण लई सुनेहा कर लिया, पर वह ना गया। तद गुरु जी ने सरमुख बुला के कुछ इनाम दिता ते कहा, तेनों खुशी नाल टोरदे हां, तेरे ते किसी गलों नाराज नहीं है, भरोसा है तेरे ते। सो गुरु का हुक्म मन के किसी होर थां चला गया, पर वैरी दल नाल जाके वह नहीं मिलिया। पठान जो फतेह शाह दे दल विच जा मिले सन, उन्हां नाल फतेह शाह ने ऐद कर लिया सी कि तनखाहां ते होर इनाम तो वक्खरे फतेह हो गई तां तुसां नूं लुट माफ होवेगी। ये लुट दी माफी दा लालच अक्सर वेर दुनिया दे इतिहास विच जंगी जोरां वालां ने वरत्या, जिस नाल नीवें भावां ते हीणे जोश विच एक वाधा हो जांदा। पठाणा नूं गुरु घर दा हुण तक सारा पता लग चुका होया सी ते उह खुश सन कि सारा खजाना असीं जांदे सार ठप लैणा है ते उमरां लई अमीर हो के घरीं परत जावांगे। इधर तम यह विदा होए, उधर गुरु जी दे पास उदासियां दा महंत कृपाल नामे जो चंगा तपी पुरश से वह भी रहिंदा सी। इसने नाल 500 उदासी रखे हुए सन, वह भी डेरे विच रहिंदे सन। उस समय किते किते साधु भी कसरतां करदे ते लड़न योग करतब करदे, यह अपना फर्ज बनाउंदे रहे। पता नहीं क्यों, हो सकता है कि उस वेले जरवाणियां दी लुट सुट तो बचण लई ये करतब करने जरूरी होण। सो साधु डेरिया दा नाम अखाड़ा भी इन्हां कसरत करन वाले अखाड़ियां तो है, इंज मलूम हुंदा। ये 500 जवान तकड़ा कुलक्कड़ सी, पर जद इन्हां डिठा कि 500 पठान टुर के दूजे पासे जा रहे ते इधर बाकी उन्हां जातियां दे लोक हन जिन्हां नूं गुरु जी ने युद्ध विद्या सिखाई, नवें हन ते निश्चय हार होनी है क्योंकि उधर अगे ही ताकत बहुत है। हुण इतने योधे होर जा रले हन तां रातों रात यह भी खिसकंत हो गए। सवेरे जद आप जी पास खबर पहुंची कि उदासी भी राती टुर गए हन, तां आप जी ने पुछया, सारे चले गए कि कोई रह गया? तद किसी ने दसिया है कि मंडली तां दूर गई है पर महंत जी बैठे हैं। तद सतगुरु मुस्कराए ते बोले, वाह वाह, जड़ रह गई है तां सब कुछ रह गया, जान बच रही है तां सब कुछ बच रहा है, जे महंत भी टुर जांदा तां गुरु घर नाल संबंध टुट जाना सी, हुण बणिया रहा। ऐसे चेलियां दा की है जो महंत नूं छोड़ के टुर गए? चेले होर आ जाणगे, जाओ कृपाल नूं बुला के लियाओ। जद महंत जी आए ते मत्था टेक के बैठ गए तां सतगुरु जी मुस्कुरा के पुछना कीता, महंत जी चेले कित्थे? तां आप बोले, गुर चेले सब शरण तुहारे, भले बुरे संभार नहारे, तुम हो गुर पूरन
ਬਲ ਪਾਰੇ। ਵੱਡੇ ਭਾਗ ਕੈ ਪ੍ਰਾਪਤ ਹੋਵਾਂ, ਸੰਕਟ ਜਨਮ ਮਰਨ ਕੋ ਖੋਵਾਂ, ਬ੍ਰਹਮਾਦਿਕ ਸੰਕਾਦਿਕ ਸਾਰੇ, ਸ਼ੇਖ ਸ਼ਾਰਦਾ ਪਾਏ ਨਾ ਪਾਰੇ, ਧਿਆਨ ਵਿਖੇ ਜੋਗ ਈਸ਼ਵਰ ਧਿਆਵੈ, ਰਿਖੇ ਨਾਰਦ ਤੇ ਆਦਿਕ ਗਾਵੈ, ਚਰਨ ਕਮਲ ਤੁਮ ਕਰੈ ਆਰਾਧਨ, ਤਪ ਆਦਿਕ ਸਾਧੈ ਗਨ ਸਾਧਨ, ਹਮ ਲੋਕਨ ਗੇ ਭਾਗ ਵਡੇਰੇ, ਲੋਚਨ ਗੋਚਰ ਤੁਮ ਕੋ ਹੇਰੇ। ਮਨ ਮਾਨੀ ਕੋ ਵਿਸ਼ੈ ਨਾ ਹੋਈ, ਭਾਖਤ ਸਤ ਸਿਮਰਤ ਸਭ ਕੋਈ, ਅਸ ਪ੍ਰਭ ਪਾਏ ਕੌਣ ਤਜ ਸਕੇ, ਜਿਸ ਕੈ ਪਦ ਸਰੋਜ ਸੁਰ ਤੱਕੈ, ਭੂਲ ਚੂਕ ਦਾਸਨ ਤੇ ਹੋਏ, ਬਖਸ਼ਣਹਾਰ ਪ੍ਰਭੂ ਤੁਮ ਸੋਏ। ਵਿਚਾਰ ਦੀ ਇਹ ਗੱਲ ਹੈ ਕਿ ਜਿਸ ਦਲ ਵਿੱਚ ਪ੍ਰਸਿੱਧ ਯੋਧੇ 500 ਪਿੱਠ ਦੇ ਜਾਣ, ਤੁਰੀ ਨਾ ਜਾਣ, ਸਗੋਂ ਅੱਗੋਂ ਵੈਰੀ ਦਲ ਨਾਲ ਮਿਲ ਜਾਣ, ਉਸ ਦਾ ਅਸਰ ਬਾਕੀ ਸੈਨਾ ਤੇ ਕਿਤਨਾ ਦਿਲ ਟਾਊ ਤੇ ਨਿਰਾਸ਼ਤਾ ਵਾਲਾ ਹੁੰਦਾ ਹੈ। ਫਿਰ ਜਿਸ ਵਿੱਚੋਂ 500 ਹੋਰ ਟੁਰ ਜਾਵੇ ਤਾਂ ਹੋਰ ਹੌਸਲਿਆਂ ਤੇ ਉਤਸ਼ਾਹ ਨੂੰ ਸੱਟ ਵੱਜਦੀ। 1000 ਦਾ ਘਾਟਾ ਐਨ ਜੰਗ ਸਮੇਂ ਥੋੜੀ ਜਿਹੀ ਗੱਲ ਨਹੀਂ ਹੁੰਦੀ, ਪਰ ਗੁਰੂ ਜੀ ਦਾ ਆਪਣਾ ਅਚੋਕ ਮਨ ਉਤਸ਼ਾਹਾਂ ਵਿੱਚ ਹੈ ਤੇ ਆਪਣੇ ਸੈਨਾਨੀਆਂ ਵਿੱਚ ਉਹ ਉਤਸ਼ਾਹ ਭਰ ਰੱਖਿਆ ਹੈ ਕਿ ਕੋਈ ਬੇਦਿਲੇ ਨਹੀਂ ਹੋਏ, ਸਭ ਤਿਆਰ ਬਰ ਤਿਆਰ ਹਨ, ਹਰਾਵਲੀ ਭੰਗਾਣੀ ਜਾ ਰਹੇ ਹਨ, ਮੋਰਚੇ ਬੰਨ੍ਹ ਕੇ ਟਿਕਾਣੇ ਸੰਭਾਲ ਰਹੇ ਹਨ, ਸੱਚ ਦੀ ਨੀਂਹ ਪਰ ਟੇਕ ਰੱਖਣ ਵਾਲੀ ਨੀਤੀ ਦੇ ਨਿਤਿਗ ਤੇ ਨੇਤਾ ਗੁਰੂ ਜੀ ਨੇ ਇੱਕ ਖਤ ਬੁੱਧੂ ਸ਼ਾਹ ਵੱਲ ਲਿਖਿਆ ਕਿ ਜੋ ਪਠਾਨ ਆਪ ਨੂੰ ਔਰੰਗਜ਼ੇਬ ਵੱਲੋਂ ਮੌਕੂਫ ਹੋਏ ਦੱਸ ਕੇ ਨੌਕਰ ਹੋਏ ਸਨ, ਉਹ ਹੁਣ ਪਹਾੜੀ ਰਾਜਿਆਂ ਵਿੱਚ ਜਾ ਸ਼ਾਮਲ ਹੋਏ ਹਨ। ਇਸ ਤਰ੍ਹਾਂ ਦਾ ਖਤ ਘੱਲ ਕੇ ਆਪ ਹੁਣ ਭੰਗਾਣੀ ਜਾਣ ਦੀ ਤਿਆਰੀ ਵਿਚਾਰਨ ਲੱਗ ਪਏ। ਕੁਛ ਸੈਨਾ ਤੇ ਜਥੇਦਾਰ ਕਿਲੇ ਵਿੱਚ ਛੱਡੇ ਤੇ ਆਗਿਆ ਕੀਤੀ ਕਿ ਭਲੀ ਪ੍ਰਕਾਰ ਇੱਥੋਂ ਦੀ ਰੱਖਿਆ ਕਰਨੀ ਹੈ। ਉਧਰ ਭੰਗਾਣੀ ਤੋਂ ਪਹਿਲੇ ਕੱਲੀ ਸੈਨਾ ਨੇ ਜੋ ਮੁੱਢਲੇ ਪ੍ਰਬੰਧ ਕਰਨੇ ਸੀ ਉਹਨਾਂ ਦੇ ਸਿਰੇ ਚੜੇ ਜਾਣ ਦੀ ਖਬਰ ਆ ਦਿੱਤੀ। ਸ੍ਰੀ ਗੁਰੂ ਜੀ ਦੀ ਭੂਆ ਦੇ 5 ਪੁੱਤਰ ਬੜੇ ਸੂਰਮੇ ਸਨ ਤੇ ਉਹਨਾਂ ਨੂੰ ਦਲਾਂ ਵਿੱਚ ਜਥੇਦਾਰ ਵਾਂਗੂ ਵੰਡ ਦਿੱਤਾ ਗਿਆ। 5 ਬੜੇ ਸੂਰਮੇ ਤੇ ਯੁੱਧ ਵਿਦਿਆ ਵਿੱਚ ਨਿਪੁੰਨ ਕੀਤੇ ਹੋਏ ਸਨ। 5 ਦਾ ਸ੍ਰੀ ਗੁਰੂ ਜੀ ਨਾਲ ਅੱਤ ਦਾ ਪਿਆਰ ਸੀ। ਸਾਰਿਆਂ ਤੋਂ ਵੱਡਾ ਸ਼ੰਗੋਸਾ ਜੋ ਅਯੁੱਧ ਵਿਦਿਆ ਦਾ ਨਿਪੁੰਨ ਉਸਤਾਦ ਸੀ ਨਾ, ਤੇ ਦੂਜਾ ਸੀ ਜੀਤਮਲ, 3 ਦਾ ਨਾਂ ਗੁਲਾਬ ਚੰਦ ਸੀ, 4 ਗੰਗਾ ਰਾਮ ਤੇ 5 ਮਾਰੀ ਚੰਦ। ਇਹ ਬੜੇ ਉਤਸ਼ਾਹ ਵਿੱਚ ਸਨ ਤੇ ਇਹਨਾਂ ਦੀ ਸੈਨਾ ਬੜੇ ਚਾਓ ਵਿੱਚ ਸੀ। ਹੁਣ ਇਹ ਸਾਰੇ ਤਿਆਰ ਸਨ ਕਿ ਖਬਰ ਆਈ ਫਤਿਹ ਸ਼ਾਹ ਦੀ ਫੌਜ ਨੇੜੇ ਆ ਰਹੀ ਹੈ। ਗੁਰੂ ਜੀ ਦੀ ਆਗਿਆ ਪਾ ਕੇ 5 ਭਰਾ ਆਪੋ ਆਪਣੀ ਸੈਨਾ ਨੂੰ ਲੈ ਕੇ ਭੰਗਾਣੀ ਵੱਲ ਤੁਰ ਪਏ। ਇਸ ਤਰ੍ਹਾਂ ਸਾਰਾ ਸਮਾਨ ਕਰਕੇ ਸ੍ਰੀ ਗੁਰੂ ਜੀ ਆਪ ਵੀ ਘੋੜੇ ਤੇ ਚੜ੍ਹ ਕੇ ਤੁਰਨ ਲੱਗੇ ਤੇ ਮਗਰੇ ਆਪ ਦੀ ਆਪਣੀ ਸੈਨਾ ਵੀ ਤੁਰ ਪਈ। ਭਾਈ ਸਾਹਿਬ ਭਾਈ ਕਵੀ ਸੰਤੋਖ ਸਿੰਘ ਜੀ ਲਿਖਦੇ ਹਨ, ਉੱਠੀ ਬੰਬ ਉੱਚੀ ਗਣੰਗ ਸੈਲ ਗਾਜ, ਮਹਾਂਵੀਰ ਬੰਕੇ ਸਵੈ ਸ਼ਸਤਰ ਸਾਜ, ਹਿਰਦੈ ਉਤਸਾਹੰ ਤੁਰੰਗੀ ਸੋ ਹੈ, ਗੁਰੂ ਸੰਗ ਚਾਲੇ ਮਹਾਂਜੰਗ ਸੋ ਹੈ, ਉੱਠੀ ਧੂਰ ਪੂਰੰਗ ਨਭੰਗ ਸ਼ਾਏ ਲੀਨਾ, ਪ੍ਰਕਾਸ਼ ਸਿੰਘ ਨਾ ਦਿਸੈ ਰਮੰਗ ਢਾਪ ਲੀਨਾ, ਬੰਦੀ ਚੁੰਗ ਚੌਂਪੀ ਚਲਾਕੀ ਦਿਖਾਵੈ, ਚਲੇ ਗੋਲ ਆਗੇ ਕਿੰਕਾਨ ਕੁਦਾਵੈ, ਬੰਕੈ ਵੀਰ ਉੱਚੀ ਸੋ ਮਾਰਾ ਬਾਕਾਰਾ, ਪ੍ਰਭੂ ਕੋ ਸੁਨਾਵੈ ਪਹਾੜੀ ਸੰਘਾਰਾ, ਬੜੇ ਬੇਗ ਸੋ ਬਾਇਓ ਜੈਸੇ ਬਹੰਤੀ, ਤਥਾ ਸੈਨ ਸਾਰੀ ਸੁਸੀਗ੍ਰੰ ਚਲੰਤੀ, ਤਥਾ ਮੇਘ ਉੱਠੇ ਹੜੰਗ ਨੀਰਾ ਚਾਲੇ, ਪਰਮਬਦ ਜੈਸੇ ਚਮੂ ਬੇਗ ਨਾਲੇ। ਇਸ ਤਰ੍ਹਾਂ ਇਹ ਫੌਜ ਦੇ ਚੱਲਣ ਦੇ ਨਾਲ ਧੂੜ ਉੱਡਦੀ ਹੈ, ਸੂਰਜ ਦਾ ਪ੍ਰਕਾਸ਼ ਢੱਕਿਆ ਗਿਆ, ਜਿਵੇਂ ਕਿਤੇ ਵੇਗ ਵਿੱਚ ਪੌਣ ਚੱਲਦੀ ਹੈ।
ਇਸ ਤਰ੍ਹਾਂ ਘੋੜੇ ਚੱਲ ਰਹੇ ਹਨ। ਪੰਘਾਣੇ ਪਹੁੰਚ ਕੇ ਸ੍ਰੀ ਗੁਰੂ ਜੀ ਨੇ ਸਾਰੀ ਤਿਆਰੀ ਦੇਖੀ ਅਤੇ ਆਪਣੀ ਸੈਨਾ ਦੀ ਵਿਉਂਤ ਬੰਨ੍ਹੀ ਅਤੇ ਜਥੇ ਵੰਡ ਵੰਡ ਕੇ ਮੋਰਚਿਆਂ 'ਤੇ ਟਿਕਾਏ। ਸੈਨਾਪਤੀ ਜੀ ਲਿਖਦੇ ਹਨ, ਭੈ ਅਸਵਾਰ ਸੰਗਰਾਮ ਕੋ ਆਪ ਹੀ ਸਿੰਘ ਗੋਬਿੰਦ ਤੈਂ ਠੌਰ ਆਏ, ਡੰਕ ਕੀ ਘੋਰ ਜੈਸੇ ਭਈ ਠੌਰ ਤੈਂ ਬਜਤ ਨਿਸ਼ਾਨ ਮੋਹਰੇ ਸਹਾਏ, ਆਨ ਕੇ ਖੇਤ ਪੈ ਦੇਖ ਚੁਤ ਰੰਗ ਸਭ ਮੋਰਚੇ ਬਾਂਟ ਕੇ ਮਿਸਲ ਲਾਏ, ਬਜੀ ਹੈ ਭੇਰ ਕਰਨਾਏ ਸਰਨਾਏ ਸਭ ਸੁਣੇ ਤੇ ਸੂਰ ਹੋਏ ਲਾਲ ਆਏ। ਦੁਸ਼ਮਣ ਦਲਾਂ ਵਿੱਚ ਜੰਗ ਦਾ ਮੂਲ ਹਮਲਾਵਰ ਇਸ ਵੇਲੇ ਫਤਿਹ ਸ਼ਾਹ ਸੀ, ਜੋ ਪਦਾਰਥ ਵਾਲਾ ਅਤੇ ਨਿਤਯਗ ਪੁਰਖ ਚੰਗਾ ਭਲਾ ਰਾਜਾ ਸੀ, ਬਲੀ ਸੀ, ਸੂਰਬੀਰ ਸੀ, ਪਰ ਅੱਜ ਮੱਤ ਮਾਰੀ ਗਈ। ਭੀਮ ਚੰਦ ਜੋ ਯੁੱਧ ਦਾ ਪ੍ਰੇਰਕ ਸੀ, ਤੀਰ ਅਤੇ ਹੋਰ ਸ਼ਸਤਰ ਵਿੱਦਿਆ ਦਾ ਆਪਣੇ ਸਮੇਂ ਦਾ ਬੜਾ ਪ੍ਰਵੀਨ ਅਤੇ ਬਲੀ ਯੋਧਾ ਸੀ। ਰਾਜਾ ਹਰੀਚੰਦ ਵੀ ਉਸ ਤੋਂ ਘੱਟ ਨਹੀਂ ਸੀ, ਤੀਰ ਅੰਦਾਜ਼ੀ ਦਾ ਉਸਤਾਦ ਸੀ। ਐਸੇ ਐਸੇ ਸੂਰਮੇ ਉਸ ਵੇਲੇ ਸ਼ਤਰੂ ਦਲ ਵਿੱਚ ਸਨ, ਜਿਨ੍ਹਾਂ ਨਾਲ ਜੰਗ ਕਰਨਾ ਕੋਈ ਖੇਡ ਨਹੀਂ ਸੀ। ਗੁਰੂ ਸਾਹਿਬ ਇਸ ਵੇਲੇ ਚੜ੍ਹਦੀ ਜਵਾਨੀ, ਉਮਰਾਂ ਲਗਭਗ 20 ਕੁ ਬਰਸ, ਪਰ ਜੰਗ ਦਾ ਉਤਸ਼ਾਹ ਅਮਿਤ, ਤਨਖ ਵਿਦਿਆ ਵਿੱਚ ਕਮਾਲ ਦੀ ਪ੍ਰਵੀਨਤਾ ਅਤੇ ਆਪਣੀ ਸੈਨਾ ਵਿੱਚ ਜੋ ਸਰੀਰ ਦੇ ਨਾਲ ਦਿਲ ਦਾ ਬਲ ਭਰਿਆ ਸੀ ਨਾ, ਉਹ ਉਹਨਾਂ ਦੀ ਇੱਕ ਅਨੋਖੀ ਕਾਮਯਾਬੀ ਸੀ। ਐਸਾ ਸੈਨਾਪਤੀ ਜਿਸ ਦੀ ਸੈਨਾ ਦਾ ਇੱਕ ਇੱਕ ਵੀਰ ਤਨ ਦੇ ਟੋਟੇ ਕਰਵਾ ਲਏਗਾ, ਪਰ ਮਨ ਦਾ ਬਲੀ ਮੈਦਾਨ ਨਹੀਂ ਛੱਡੇਗਾ। ਵੈਰੀ ਦਲ ਹੁਣ ਜਮਨਾ ਪਾਰ ਕਰ ਚੁੱਕਾ ਸੀ ਅਤੇ ਉਰਾਰ ਆ ਕੇ ਪਰੇ ਬੰਨ ਖਲੋਤਾ ਆਪਣੇ ਡੇਰੇ ਨੂੰ। ਦਇਆ ਰਾਮ ਨੂੰ ਨਾਲ ਲੈ ਕੇ ਸ੍ਰੀ ਗੁਰੂ ਜੀ ਨੇ ਵੈਰੀ ਦਲ ਦੀ ਵੰਡ ਨੂੰ ਵੇਖਿਆ, ਘੋਖਿਆ। ਖੱਬੇ ਪਾਸੇ ਪਠਾਣੀ ਦਲ, ਸੱਜੇ ਪਾਸੇ ਰਾਜਿਆਂ ਦੀ ਫੌਜ ਖੜ੍ਹੀ, ਫਤਿਹ ਸ਼ਾਹ ਪਿੱਛੇ ਹੈ ਜੋ ਸਾਰੇ ਪ੍ਰਬੰਧ ਵੇਖ ਰਿਹਾ। ਹਰੀਚੰਦ ਹੰਡੂਰੀਆ ਸਭ ਤੋਂ ਵੱਧ ਕੇ ਪਰੇ ਵਿੱਚ ਖੜ੍ਹਾ ਸੀ। ਇਸ ਤਰ੍ਹਾਂ ਦੀ ਘੋਖ ਪੜਤਾਲ ਮੁੱਕੀ ਹੀ ਸੀ ਕਿ ਦੱਖਣ ਦਿਸ਼ਾ ਵੱਲ ਦੂਰ ਧੂੜ ਦਿਖਾਈ ਦਿੱਤੀ। ਨੰਦ ਚੰਦ ਨੇ ਇਹ ਵੇਖ ਕੇ ਆ ਕੇ ਖਬਰ ਦਿੱਤੀ ਕਿ ਇੱਕ ਸੈਨਾ ਆ ਰਹੀ ਜਾਪਦੀ ਹੈ। ਪਹਿਲਾਂ ਤਾਂ ਮੈਂ ਸੋਚੀ ਪੈ ਗਿਆ ਹਾਂ, ਪਰ ਇੱਕ ਦੂਤ ਨੇ ਖਬਰ ਲਿਆ ਕੇ ਦਿੱਤੀ ਹੈ ਕਿ ਪੀਰ ਬੁੱਧੂ ਸ਼ਾਹ ਆਪਣੇ 4 ਪੁੱਤਰ ਅਤੇ 700 ਜਵਾਨ ਲੈ ਕੇ ਆਇਆ ਹੈ। ਇਹ ਖਬਰ ਸੁਣ ਕੇ ਆਪ ਬੜੇ ਪ੍ਰਸੰਨ ਹੋਏ ਅਤੇ ਸੰਗੋ ਸ਼ਾਹ ਵੱਲ ਹੁਕਮ ਗਿਆ ਕਿ ਆਪਣੀ ਵੰਡ ਵਿੱਚ ਨਵੀਂ ਸੈਨਾ ਦਾ ਪ੍ਰਬੰਧ ਵਿਚਾਰ ਕੇ ਬੁੱਧੂ ਸ਼ਾਹ ਜੀ ਨੂੰ ਦੱਸ ਦੇਵੋ। ਬੁੱਧੂ ਸ਼ਾਹ ਦੀ ਘੁੰਮਕ ਦੀ ਖਬਰ ਸਾਰੇ ਸਿੱਖ ਦਲ ਵਿੱਚ ਫੈਲ ਗਈ, ਜਿਸ ਨਾਲ ਇੱਕ ਨਵਾਂ ਉਤਸ਼ਾਹ ਜਾਗ ਗਿਆ। ਸਭ ਦੇ ਦਿਲ ਦੁੱਗਣੇ ਹੋ ਗਏ, ਉਮਾਂ ਹੋਰ ਚੜ੍ਹ ਗਿਆ। ਸੰਗੋ ਸ਼ਾਹ ਨੇ ਗੁਰੂ ਜੀ ਦੀ ਸਲਾਹ ਨਾਲ ਆਪਣੇ ਦਾਓ ਘਾਓ ਦੇ ਪ੍ਰਬੰਧ ਬੱਧੇ ਹੋਏ ਸਨ, ਰਣਥੰਭਾ ਗੜ ਦਿੱਤਾ ਸੀ। ਵਿਚਾਰਾਂ ਹੋ ਰਹੀਆਂ ਸਨ ਕਿ ਹਮਲਾ ਅਸੀਂ ਇੱਕਦਮ ਕਰੀਏ ਕਿ ਪਹਿਲਾ ਵਾਰ ਸ਼ਤਰੂ ਦਾ ਤੱਕੀਏ। ਇਹਨੇ ਨੂੰ ਅਚਾਨਕ ਉੱਪਰੋਂ ਵਾਰ ਹੋ ਗਿਆ। ਸੰਗੋ ਸ਼ਾਹ ਵੱਲੋਂ ਹੁਣ ਬੰਦੂਕਾਂ ਦੀ ਪਰਮਾਰ ਹੋਈ, ਪਰ ਉਹ ਬੜੇ ਵੇਗ ਵਿੱਚ ਉਮੜੇ ਆ ਰਹੇ ਸਨ ਔਰ ਹਵਾ ਵਾਂਗ ਵੇਗ ਬੰਨੇ ਹੋਏ ਅੱਗੇ ਵੱਧ ਰਹੇ ਸਨ। ਇੱਧਰ ਦੇ ਬੰਦੂਕਾਂ ਦੇ ਜਮੂਰਿਆਂ ਦੇ ਧੂੰਏ ਉਹਨਾਂ ਨੂੰ ਹਨੇਰਾ ਪਾ ਰਹੇ ਸਨ, ਉਹਨਾਂ ਦੇ ਤੀਰ ਗੋਲੀ ਨਿਸ਼ਾਨੇ 'ਤੇ ਘੱਟ ਬੈਠਦੇ ਸਨ, ਇੱਧਰ ਦੇ ਬਹੁਤ ਨਿਸ਼ਾਨੇ ਬੈਠਦੇ ਸਨ, ਪਰ ਉਹ ਵੱਧਦੇ ਵੱਧਦੇ ਇੱਕ ਐਸੀ ਟਿਕਾਣੇ ਆਏ ਜਿੱਥੇ ਇੱਕ ਨੀਵੇਂ ਥਾਂ ਸੰਗੋ ਸ਼ਾਹ ਦੇ ਬੰਦੂਕ 'ਚ ਹੀ ਲੁਕੇ ਬੈਠੇ ਸਨ। ਇਹਨਾਂ ਦੀਆਂ ਭਰੀਆਂ ਤੋੜੇਦਾਰ ਬੰਦੂਕਾਂ ਦੀ ਇੱਕ ਵਾਰਗੀ ਝਾੜ ਚੜ੍ਹੀ, 300-400 ਦੇ ਲਗਭਗ ਪਹਾੜੀਏ ਉਸ ਥਾਂ 'ਤੇ ਸੱਥਰ ਹੋ ਕੇ ਲਿਟ ਗਏ। ਇਸ ਤੋਂ ਵਧੇ ਆ ਰਹੇ ਟਿਕਾਣੇ 'ਤੇ ਪਿਛਲੇ ਠਿਟਕ ਗਏ, ਇੱਧਰੋਂ ਫਿਰ ਗੋਲੀਆਂ ਚੱਲੀਆਂ, ਸ਼ਿਸ਼ਤਾਂ ਵਧੀਆਂ ਗਈਆਂ। ਇਸ ਤਰ੍ਹਾਂ 200-300 ਪਹਾੜੀਆ ਹੋਰ ਲਿਟ ਗਿਆ ਤਾਂ ਹਰੀਚੰਦ ਨੇ ਫੌਜ ਨੂੰ ਪਿੱਛੇ ਹਟਾ ਲਿਆ ਅਤੇ ਖੱਬੇ ਪਾਸੇ ਹੋ ਗਿਆ। ਫਤਿਹ ਸ਼ਾਹ ਨੇ ਪੁੱਛਿਆ,
ਹਰੀਚੰਦ, ਗੁਰੂ ਪਾਸ ਐਸੀ ਸਿੱਧੀ ਹੋਈ ਫੌਜ ਕਿੱਥੋਂ ਆ ਗਈ? ਪਠਾਨ ਤਾਂ ਉਹਨਾਂ ਨੂੰ ਛੱਡ ਕੇ ਇੱਧਰ ਆ ਗਏ ਹਨ। ਹਰੀਚੰਦ ਨੇ ਕਿਹਾ, ਇਹਨਾਂ ਪਠਾਣਾਂ ਨੂੰ ਸਾਰਾ ਭੇਦ ਮਲੂਮ ਹੈ, ਇਹਨਾਂ ਨੂੰ ਅੱਗੇ ਕਰੀਏ। ਸੋ ਭੀਖਣ ਖਾਂ ਨੂੰ ਬੁਲਾ ਕੇ ਫਤਿਹ ਸ਼ਾਹ ਨੇ ਕਿਹਾ, ਤੁਸਾਂ ਨੂੰ ਸਿੱਖ ਦਲ ਦਾ ਸਾਰਾ ਭੇਦ ਪਤਾ ਹੈ, ਅੱਗੇ ਵਧੋ, ਹੱਥੋਂ ਹੱਥੀ ਲੈ ਲਓ ਗੁਰੂ ਦੇ ਖਜ਼ਾਨੇ ਦੀ ਸਾਰੀ ਲੁੱਟ, ਤੁਹਾਡੀ ਅਸੀਂ ਹਿੱਸਾ ਨਹੀਂ ਮੰਗਾਂਗੇ। ਇਸ ਤਰ੍ਹਾਂ ਦੇ ਲੋਭ ਨਾਲ ਉਹ ਪਠਾਣਾਂ ਨੂੰ ਅੱਗੇ ਵਧਾ ਲਿਆਇਆ ਅਤੇ ਸੰਘੋ ਸ਼ਾਹ ਦੇ ਦਲ 'ਤੇ ਆ ਪਿਆ। ਪਠਾਣਾਂ ਦਾ ਦਲ ਹੁਣ ਸੰਘੋ ਸ਼ਾਹ ਦੇ ਦਲ ਉੱਤੇ ਬੜੇ ਜੋਸ਼ ਅਤੇ ਵੇਗ ਨਾਲ ਆ ਪਿਆ। ਅੱਗੇ ਵੀ ਸੰਘੋ ਸ਼ਾਹ ਸੂਰਮਾ ਸੀ, ਆਉਂਦਿਆਂ ਦੀ ਖਾਤਰ ਗੋਲੀਆਂ ਦੀ ਵਿਛਾੜ ਨਾਲ ਬਥਾੜਾ ਭੰਨ ਕੇ ਰੱਖ ਦਿੱਤਾ। ਜਿਸ ਤੇਜ਼ੀ ਨਾਲ ਆ ਕੇ ਪਠਾਣ ਸਮਝੇ ਸਨ ਕਿ ਅਸੀਂ ਜਿੱਤਾਂਗੇ, ਉਹਨਾਂ ਦੇ ਪੈਰ ਹਿੱਲ ਗਏ, ਜੜੋਂ ਪੁੱਟੇ ਗਏ। ਹੁਣ ਦਵੱਲੀ ਘੋਰ ਕਿਸਾਨ ਮੱਚ ਗਿਆ। ਇਹ ਦੇਖ ਕੇ ਗੁਰੂ ਜੀ ਨੇ ਨੰਦ ਚੰਦ ਅਤੇ ਦਇਆ ਰਾਮ ਨੂੰ ਕੁਛ ਫੌਜ ਦੇ ਕੇ ਸੰਘੋ ਸ਼ਾਹ ਦੀ ਕੁਮਕ ਲਈ ਕਰ ਦਿੱਤਾ। ਇਹਨਾਂ ਨੇ ਐਸੇ ਤੀਰ ਚਲਾਏ ਜਿਸ ਨੂੰ ਲੱਗਾ ਉਹ ਨਹੀਂ ਬਚਿਆ। ਇਸ ਟਿਕਾਣੇ ਸੰਗਰਾਮ ਦਾ ਜ਼ੋਰ ਬਹੁਤ ਕਰੜਾ ਹੋ ਗਿਆ। ਗੁਰੂ ਜੀ ਦੇ ਪਾਸ ਲਾਲ ਚੰਦ ਮਾਹੀ ਖੜਾ ਸੀ। ਇਹ ਬੜਾ ਪਹਿਲਵਾਨ ਅਤੇ ਜ਼ੋਰ ਵਾਲਾ ਬੰਦਾ ਸੀ। ਸਤਿਗੁਰੂ ਤੋਂ ਆਗਿਆ ਲੈ ਕੇ ਇਹ ਵੀ ਸੰਘੋ ਸ਼ਾਹ ਵਾਲੇ ਥਾਂ 'ਤੇ ਜਾ ਪਹੁੰਚਾ। ਇਸ ਦੇ ਤੀਰਾਂ ਨੇ ਪਹਿਲਵਾਨੀ ਬਲ ਨਾਲ ਕਮਾਲਾਂ ਦੀ ਛੁੱਟ ਛੁੱਟ ਕੇ ਬੜੇ ਜਵਾਨ ਮਾਰੇ। ਇਸ ਦੇ ਤੀਰਾਂ ਦੀ ਮਾਰ ਨੇ ਦੋਹਾਂ ਪਾਸਿਆਂ ਤੋਂ ਵਾਹ ਵਾਹ ਲੀਤੀ। ਸੈਨਾਪਤੀ ਜੀ, ਜੋ ਗੁਰੂ ਜੀ ਦੇ 52 ਕਵੀਆਂ ਵਿੱਚੋਂ ਸਨ, ਲਿਖਦੇ ਹਨ, ਲਾਲ ਚੰਦ ਆਣ ਕੇ ਕਮਾਨ ਬਾਣ ਤਾਨ ਕੇ ਕੀਚਸ ਸੁੱਧ ਬਲੀ ਜਾਣ ਕੇ ਭਲੀ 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 ਪਈ ਕੀ ਉਸ ਲੋਹ ਲੋਹਣੇ ਨਾ ਜੀਵ ਰੱਖ ਸੋਹਣੇ ਸੋ ਚਾਲ ਸੂਰ ਸੋ ਵੀ ਬਿਸਮੋਹੀ ਬਿਸਮੋਹੀ। ਇਹ ਵੀ ਲਿਖਿਆ ਹੈ ਕਿ ਲਾਲ ਚੰਦ ਦਾ ਯੁੱਧ, ਉਹਦੇ ਯੁੱਧ ਦੇ ਕਰਤੱਵ ਦੇਖ ਕੇ ਇੱਕ ਹੋਰ ਲਾਲ ਚੰਦ ਹਲਵਾਈ ਵੀ ਸ਼ਸਤਰ ਲੈ ਕੇ ਉਸ ਟਿਕਾਣੇ 'ਤੇ ਜਾ ਪੁੱਜਾ। ਪਠਾਣਾਂ ਨੂੰ ਇਹ ਪਤਾ ਸੀ ਕਿ ਪਹਿਲਾਂ ਤਾਂ ਮਾਹੀ ਹੈ, ਦੂਜਾ ਹਲਵਾਈ ਹੈ, ਇਹ ਕਿਵੇਂ ਸੂਰਮਗਤੀ ਵਿੱਚ ਨਿੱਤਰ ਪਏ ਹਨ। ਹੁਣ ਮਾਰੀ ਚੰਦ ਅੱਗੇ ਵਧਿਆ ਇਸ ਤੇਜ਼ੀ ਨਾਲ ਕਿ ਸ਼ਸਤਰ ਦਲ ਦੇ ਘੇਰੇ ਵਿੱਚ ਘਿਰ ਗਿਆ। ਇਸ ਨੇ ਆਪਣੇ ਬਲਕਾਰ ਅਤੇ ਰੋਹ ਵਿੱਚ ਕਿਤਨੇ ਪਠਾਣ ਮਾਰ ਸੁੱਟੇ। ਹੁਣ ਘੋੜਾ ਜ਼ਖਮੀ ਹੋ ਗਿਆ ਸੀ ਅਤੇ ਆਪ ਵੀ ਕਰੀਬ ਕਰੀਬ ਮਾਰੇ ਜਾਣ ਦੀ ਅਵਸਥਾ ਵਿੱਚ ਪਹੁੰਚ ਗਿਆ। ਪਰ ਸੰਘੋ ਸ਼ਾਹ ਨੇ ਡਿੱਠਾ ਕਿ ਭਰਾ ਘੇਰੇ ਵਿੱਚ ਫਸ ਗਿਆ ਹੈ। ਇੱਕਦਮ ਇੱਕ ਦਸਤਾ ਸਵਾਰਾਂ ਦਾ ਲੈ ਕੇ ਉੱਥੇ ਪਹੁੰਚਿਆ ਅਤੇ ਭਰਾ ਨੂੰ ਆਪਣੇ ਘੇਰੇ ਵਿੱਚ ਲੈ ਕੇ ਜਿਸ ਤੇਜ਼ੀ ਨਾਲ ਗਿਆ ਸੀ ਉਸੇ ਨਾਲ ਹੀ ਵਾਪਸ ਮੁੜ ਆਇਆ। ਇਸ ਤਰ੍ਹਾਂ ਉਸ ਦੇ ਸਲਾਮਤ ਨਿਕਲ ਜਾਣ 'ਤੇ ਪਠਾਣ ਬੜੇ ਹੈਰਾਨ ਹੋ ਰਹੇ ਸਨ। ਇਸ ਗੱਲ ਨੂੰ ਦਵੱਲੀ ਸਿੱਖਾਂ ਦੀ ਫਤਿਹ ਦਾ ਪਹਿਲਾ ਕਦਮ ਸਮਝਿਆ ਗਿਆ। ਇਸ ਵੇਲੇ ਦੇ ਯੁੱਧ ਦੇ ਸੂਰਮਿਆਂ ਦੇ ਨਾਮ ਅਤੇ ਜੰਗ ਵਿੱਚ ਯੁੱਧ ਦਾ ਸੰਖੇਪ ਵਰਣਨ ਸ੍ਰੀ ਗੁਰੂ ਜੀ ਨੇ ਆਪ ਆਪਣੇ ਹੱਥੀਂ ਲਿਖਿਆ ਹੈ। ਭੁਜੰਗ ਪ੍ਰਿਆਦ ਸ਼ੰਤ ਤਹਾਂ ਸ਼ਾਹ ਸ੍ਰੀ ਸ਼ਾਹ ਸੰਗਰਾਮ ਕੋਪੇ ਪੰਚੋ ਬੀਰ ਬੰਕੇ ਪ੍ਰਿਥੀ ਪਾਏ ਰੋਪੇ ਹਠੀ ਜੀਤ ਮਲੰਗ ਸੋ ਗਾਜੀ ਗੁਲਾਬੰਗ ਰਣੰਗ ਦੇਖੀਏ ਰੰਗ ਰੂਪੰਗ ਸਹਾਬੰਗ ਹਠਿੰਗ ਮਾਹਰੀ ਸੰਧਿਆ ਗੰਗ ਰਾਮੰਗ ਜਿਨੈ ਕਿਤਿਅੰਗ ਜਿਤਿਅੰਗ ਫੌਜ ਤਮਾਮੰਗ ਕੁੱਪੇ ਲਾਲ ਚੰਦੰਗ ਕੀਏ ਲਾਲ ਰੂਪੰਗ ਜਿਨੈ ਗਜਿਅੰਗ ਗਰਭ ਸਿੰਘ ਅਨੂਪੰਗ ਕੁੱਪਿਓ ਮਹਰੂ ਕਹਰੂ ਰੂਪ ਧਾਰੇ ਜਿਨੈ ਖਾਨ ਖਵੇ ਨਿਜੈ ਖੇਤ ਮਾਰੇ ਕੁੱਪਿਓ ਦੇਵ ਸੰਘ ਦਇਆ ਰਾਮ ਜੁਦੰਗ ਕੀਓ ਦਰਨ ਕੀ ਜਿਉ ਮਹਾਂ ਜੁਦ ਸੁਧੰਗ। ਜੰਗ ਦਾ ਵਿਚਕਾਰਲਾ ਮੈਦਾਨ ਪੂਰੀ ਤਰ੍ਹਾਂ ਭਖਿਆ ਪਿਆ ਸੀ ਅਤੇ ਉੱਪਰ ਕਹੇ ਅਨੁਸਾਰ ਡਾਢੇ ਘਮਸਾਨ ਵਿੱਚ ਸੀ। ਹੇਠਾੜ ਦੇ ਪਾਸੇ ਨੂੰ ਬੁੱਧੂ ਸ਼ਾਹ ਰੋਕ ਪਾ ਰਿਹਾ ਸੀ। ਨਦੀ ਦੇ ਕਿਨਾਰੇ ਕਿਨਾਰੇ ਇਸ ਮੈਦਾਨ ਦੀ ਲੰਬਾਈ ਬਹੁਤ ਦੂਰ ਤੱਕ ਸੀ। ਇੱਕ ਪਾਸੇ ਨਦੀ ਦਾ ਪਾਣੀ ਸੀ, ਇੱਕ ਪਾਸੇ ਪਹਾੜੀ ਦੀ ਢਲਾਣ ਅਤੇ ਦੋਵਾਂ ਦੇ ਵਿਚਕਾਰ ਲੰਬਾ ਮੈਦਾਨ। ਇਹ ਪਹਾੜੀ ਕੁਛ ਰਾਜੇ ਸੈਨਾ ਅਤੇ ਸ਼ੇੜਾਂ ਦਾ ਭਾਰੀ ਜਮਘਟ ਇੱਧਰ ਸੀ, ਇਸ ਲਈ ਇਹ ਹੇਠਲਾ ਪਾਸਾ ਰੋਕਣਾ ਬਹੁਤ ਜ਼ਰੂਰੀ ਸੀ।
ਸੋ ਇਸ ਪਾਸੇ ਨੂੰ ਬੁੱਧੂ ਸ਼ਾਹ ਨੇ ਰੁੰਨ ਲਿਆ ਕਿ ਇਧਰੋਂ ਵੈਰੀ ਵਿਚਕਾਰਲੇ ਮੈਦਾਨ ਦੇ ਜੰਗ ਵੱਲ ਸਹਾਇਤਾ ਲਈ ਨਾ ਉੱਪੜ ਸਕੇ। ਅੰਤ ਇਹਨਾਂ ਨੇ ਗੋਲ ਬੰਨ ਕੇ ਮਿਲਵਾਂ ਹੱਲਾ ਬੋਲ ਦਿੱਤਾ, ਜਿਸ ਨੂੰ ਬੁੱਧੂ ਸ਼ਾਹ ਦੇ ਬਲ ਅਤੇ ਵੀਰਤਾ ਨੇ ਬੜੇ ਢੰਗ ਨਾਲ ਰੋਕਿਆ। ਪੀਰ ਦੇ ਚਾਰ ਪੁੱਤਰ ਜੰਗ ਵਿੱਚ ਆਪਣੀ ਆਉਂਦੀ ਹੋਈ ਸੈਨਾ ਨੂੰ ਸਿਆਣਪ ਨਾਲ ਲੜਾ ਰਹੇ ਸਨ। ਇਸ ਹੱਲੇ ਨੂੰ ਇਹਨਾਂ ਨੇ ਇਸ ਬਹਾਦਰੀ ਨਾਲ ਰੋਕਿਆ ਕਿ ਵਧੇ ਆਉਂਦਿਆਂ ਦੇ ਸੈਂਕੜੇ ਜਵਾਨ ਮਾਰ ਕੱਤੇ। ਗੁਰੂ ਸਾਹਿਬ ਜੋ ਸਾਰੇ ਨਾਕਿਆਂ ਦੀ ਖਬਰਦਾਰੀ ਕਰਦੇ, ਲੋੜ ਪਈ ਤੇ ਥਾਂ ਥਾਂ ਫੇਰਾ ਮਾਰ ਕੇ ਸਾਰੇ ਹਾਲ ਦੇ ਨਿਗਾਹਬਾਨ ਖੁਦ ਹੋ ਰਹੇ ਸਨ। ਬੁੱਧੂ ਸ਼ਾਹ ਅਤੇ ਉਸਦੇ ਸਪੁੱਤਰਾਂ ਦੀ ਵੀਰਤਾ ਨੂੰ ਦੇਖ ਕੇ ਪ੍ਰਸੰਨ ਹੋ ਰਹੇ ਸਨ। ਜਦ ਅੱਗੇ ਵਧੇ ਪਹਾੜੀਏ ਕੱਟ ਗਏ ਅਤੇ ਰੋਕ ਪਾਈ ਤਾਂ ਪਿੱਛੇ ਹਟ ਗਏ। ਇਸ ਵੇਲੇ ਬੁੱਧੂ ਸ਼ਾਹ ਨੇ ਦੂਸਰੇ ਟੋਲੇ ਨਾਲ ਹੱਲਾ ਬੋਲ ਦਿੱਤਾ, ਜਿਸ ਦੀ ਚਾਲ ਨਾ ਚੱਲ ਕੇ ਸ਼ੇੜਾਂ ਵਾਲੇ ਅਤੇ ਹੋਰ ਅੱਗੇ ਵਧੇ ਹੋਏ ਪਹਾੜੀਏ ਘਬਰਾ ਕੇ ਪਿਛਾਂਹ ਨੂੰ ਉੱਠ ਭੱਜੇ। ਇਹਨਾਂ ਨੂੰ ਭੱਜਦੇ ਵੇਖ ਕੇ ਗੁਲੇਰੀਆ ਗੋਪਾਲ ਘਬਰਾਇਆ ਕਿ ਜੇ ਇਹਨਾਂ ਦੀ ਭੱਜ ਕੇ ਤੇ ਸਾਰੇ ਪਾਸੇ ਭਾਂਜ ਨਾ ਪਾ ਦੇਵੇ। ਦੂਜੀ ਵੀ ਇਹਨਾਂ ਵੱਲ ਵੇਖ ਕੇ ਪਿਛਾਂਹ ਨੂੰ ਭੱਜ ਉੱਠਣ। ਹਿੰਮਤ ਕਰਕੇ ਉਹ ਆਪ ਅੱਗੇ ਵਧਿਆ। ਭੱਜਦੇ ਜਾਂਦਿਆਂ ਨੇ ਜੋ ਥਾਂ ਖਾਲੀ ਕੀਤੀ ਸੀ ਉੱਥੇ ਪੁੱਜ ਕੇ ਉਸਨੇ ਵਧੇ ਆ ਰਹੇ ਬੁੱਧੂ ਸ਼ਾਹ ਦੇ ਦਲ ਨੂੰ ਰੋਕ ਪਾਈ। ਇਸ ਦੀ ਤੀਰ ਅੰਦਾਜ਼ੀ ਅਤੇ ਇਸ ਦੇ ਸਿਪਾਹੀਆਂ ਦੀ ਬਹਾਦਰੀ ਨੇ ਬੁੱਧੂ ਸ਼ਾਹ ਦੇ ਵਧੇ ਦਲ ਨੂੰ ਤੀਰਾਂ ਬੰਦੂਕਾਂ ਦੇ ਨਾਲ ਰੋਕ ਤੇ ਦਿੱਤਾ। ਫਿਰ ਗਹਿ ਗੱਚ ਲੜਾਈ ਵਿੱਚ ਹੱਥੋ ਹੱਥ ਜਵਾਨ ਆਹਮੋ ਸਾਹਮਣੇ ਹੋ ਗਏ, ਤਲਵਾਰਾਂ ਨਿਕਲ ਆਈਆਂ। ਪੀਰ ਦੇ ਮਰੀਦ ਬੜੀ ਵੀਰਤਾ ਨਾਲ ਲੜੇ ਤੇ ਅੜੇ ਰਹੇ, ਹੋਰ ਗੁੱਥਮ ਗੁੱਥਾ ਹੋ ਗਿਆ। ਦਵੱਲੀ ਅੱਤ ਵੀਰਤਾ ਹੋਈ, ਪੈਰ ਪਿੱਛੇ ਕਿਸੇ ਦਾ ਨਾ ਪਿਆ। ਘੋਰ ਸੰਗਰਾਮ ਹੋ ਰਿਹਾ ਸੀ ਕਿ ਗੁਰੂ ਜੀ ਨੇ ਇਸ ਪਾਸੇ ਰੁਖ ਕੀਤਾ। ਮਾਮਾ ਕਿਰਪਾਲ ਜੀ ਨੂੰ ਬੁੱਧੂ ਸ਼ਾਹ ਦੀ ਮਦਦ ਵਾਸਤੇ ਟੋਰਿਆ। ਇਹ ਆਪਣੇ ਸਾਥੀਆਂ ਸਣੇ ਤੀਰਾਂ ਦੀ ਵਰਖਾ ਰਾਜੇ ਗੋਪਾਲ ਦੀ ਸੈਨਾ ਤੇ ਕਰਦਾ ਕੁੰਮਕ ਤੇ ਜਾ ਪਹੁੰਚਾ। ਇਹਨਾਂ ਤੀਰਾਂ ਦੀ ਪਰਮਾਰ ਤੇ ਨਿਸ਼ਾਨੇ ਬੈਠਣ ਨੇ ਗੋਪਾਲ ਦੀ ਸੈਨਾ ਨੂੰ ਪਿੱਛੇ ਹਟਣ ਦੇ ਰੁੱਖ ਵੱਲ ਕਰ ਦਿੱਤਾ। ਉਂਝ ਹੀ ਹਟਣਾ ਇੱਕ ਦਾਓ ਸੀ, ਜੰਗ ਵਿੱਚ ਕਈ ਦਾਓ ਪੇਚ ਹੁੰਦੇ ਨੇ, ਪਰ ਮਰੀਦਾਂ ਨੂੰ ਵੀ ਤੀਰਅੰਦਾਜ਼ੀ ਦਾ ਸਮਾਂ ਮਿਲ ਗਿਆ। ਦੂਰੀ ਤੀਰਾਂ ਦੀ ਮਾਰ ਨੇ ਗੋਪਾਲ ਦੀ ਚਾਲ ਨੂੰ ਸਗੋਂ ਘਾਟੇ ਵਿੱਚ ਕਰ ਦਿੱਤਾ। ਸਾਥੀਆਂ ਨੂੰ ਹਰਾਸਿਆ ਵੇਖ ਕੇ ਗੋਪਾਲ ਨੇ ਤੱਕ ਲਾਈ ਤੇ ਮਾਮੇ ਜੀ ਵੱਲ ਤੀਰ ਛੋੜਿਆ। ਜੋ ਬੈਠਾ ਤਾਂ ਨਿਸ਼ਾਨੇ ਪਰ ਲੱਗਾ ਉਸਦੇ ਘੋੜੇ ਨੂੰ। ਗੋਪਾਲ ਨੇ ਅੱਗੇ ਵੱਧ ਕੇ ਤੀਰ ਮਾਰ ਕੇ ਪਿੱਛੇ ਹਟਣਾ ਚਾਹਿਆ ਤਾਂ ਮਾਮਾ ਜੀ ਨੇ ਪੁਕਾਰ ਕੇ ਕਿਹਾ, ਉਹ ਸੂਰਮਿਆਂ ਰੁੱਕ, ਵਾਰ ਕੀਤਾ ਹੀ ਤੇ ਵਾਰ ਲੈ ਕੇ ਵੀ ਜਾ। ਅਤੇ ਇੱਕ ਤੀਰ ਤੱਕ ਕੇ ਮਾਰਿਆ। ਗੋਪਾਲ ਤਕੜਾ ਲੜਾਕਾ ਸੀ, ਘੋੜੇ ਨੂੰ ਚੰਭਲ ਰਿਹਾ ਸੀ, ਆਪ ਤਾਂ ਬਚ ਗਿਆ ਪਰ ਮਾਮਾ ਜੀ ਦਾ ਤੀਰ ਘੋੜੇ ਦੇ ਕਰਨ ਫੂਲ ਤੇ ਜਾ ਵੱਜਾ ਤੇ ਉਹ ਲੁੜਖੜਾ ਕੇ ਡਿੱਗ ਪਿਆ। ਗੋਪਾਲ ਛੇਤੀ ਨਾਲ ਆਪਾ ਸੰਭਾਲ ਕੇ ਪਿੱਛੇ ਸੈਨਾ ਵਿੱਚ ਜਾ ਧੱਸਿਆ, ਪਰ ਉੱਥੇ ਟਿੱਕ ਕੇ ਖੜੋਤ ਗਿਆ। ਇਸ ਸੰਗਰਾਮ ਵਿੱਚ ਬੁੱਧੂ ਸ਼ਾਹ ਦਾ ਇੱਕ ਪੁੱਤਰ ਸ਼ਹੀਦ ਹੋ ਗਿਆ। ਉਰਲਾ ਥਾਂ ਜਿੱਥੇ ਬਹੁਤ ਘਮਸਾਨ ਮੱਚਿਆ ਪਿਆ ਸੀ, ਖਾਲੀ ਸੀ। ਮਾਮਾ ਜੀ ਅੱਗੇ ਵਧੇ ਤੇ ਬੁੱਧੂ ਸ਼ਾਹ ਦੇ ਪੁੱਤਰ ਦੀ ਲੋਥ ਲੱਭ ਕੇ ਪਿੱਛੇ ਲੈ ਆਂਦੇ। ਇਉਂ ਗੋਪਾਲ ਦੀ ਸੈਨਾ ਨੂੰ ਹੌਲਿਆਂ ਕਰਕੇ ਪਿੱਛੇ ਹਟਾ ਕੇ ਮਾਮਾ ਜੀ ਫਿਰ ਸ੍ਰੀ ਦਸ਼ਮੇਸ਼ ਜੀ ਪਾਸ ਜਾ ਪਹੁੰਚੇ ਤੇ ਸਾਰੀ ਵਾਰਤਾ ਜਾ ਸੁਣਾਈ। ਫਤਿਹ ਸ਼ਾਹ ਨੇ ਜੋ ਸਾਰੇ ਸੰਗਰਾਮ ਦਾ ਪ੍ਰਬੰਧਕ ਸੀ, ਆਪਣੀ ਸੈਨਾ ਦਾ ਥਾਂ ਥਾਈਂ ਪੈਰ ਡਿੱਠਾ ਕਿ ਅਗੇਰੇ ਨਹੀਂ ਵੱਧਦਾ, ਸਗੋਂ ਪਛੇਰੇ ਪੈਂਦਾ ਹੈ। ਪਠਾਨ ਸਰਦਾਰਾਂ ਹਯਾਤ ਖਾਂ ਆਦਿਕ ਨੂੰ ਸੁਨੇਹਾ ਘੱਲਿਆ,
तन क्यों रण खेते देत नहीं, किस कारण आप बचावत हो, गुलका सर क्यों न चलावत हो, कर हेल मिलो दल क्यों सा अबै, लुट माफ करी तन लेहो सबै, तनु तनु ही दिता लुट भी माफ, बंदूकां क्यों नहीं कढ़ दे, रण खेत विच क्यों नहीं आउंदे। यह सुन के हयात खां ते नजाबत खां इन्होंने अपना दल संभाल के हल्ला बोल दिता ते बड़ी तेजी नाल तीर वरसाउण लगे। इत ते उत ताए पराहत है, पिख अगर वदेओ ते मारत है, मुख मारे मार उचारत है, बरखा गुलकान सुडारत है, हंडिया समसीस फुटे सो गिरे, करशी जन हाथ कटत परे। ये हाल सिख दल दा उन्होंने किया। उधरों भी तीरां दी परमार ऐसी हुई कि अनेक खान धरती ते लेट गए। हयात खां बड़े जोरां नाल ललकारे मारे, दाव बचाए, तीर चलाए ते सारा ओज लावे। यह देख के संत उदासी कृपाल जी गुस्से विच आके साहबा तो पुछन लगे, साहब जी हयात खां बड़ा बल पा रहा है, इस दे तीर भय पैदा कर रहे हैं, आग्या दियो जो लूण हरामी नूं डंड दिया। साहबा ने मुस्कुरा के पुछया, तुसां पास कोई शास्त्र है, किंज मारोगे? तां संत ने बिनय कीती, कुत्का एक कांधे मोहे रहो, मम आयुध दीर्घ हाथ गहो, इस संग हयात प्रहार करो, तुमरो बल पाए रति न डरो, जह लो चल जाए न शोहरूंगो, एक वार करो सिर फोहरूंगो। मुस्कुराए प्रभ तब वाक कहो, हथ खान हयात हृदय सोचहो, बिदती जग मैं जिम भीम गदा, कुतका तिम जाने लोक सदा। ये सुन के साधु ने अपने घोड़े नूं अड्डी लाई ते हवा वांग उड़दा हयात खां दे पास जा खड़ोता ते ललकार के बोलिया, आ जे कोई सूरमा ते मेरे नाल लड़, पिठ ना मोड़ी जे खान दा पुत है ता, सन्मुख हो के देख, दो हथ तू खा दो हथ मैं वखावा। सुन खान मुरियो ललकार ती, ज्यो नाग के पूछ है दाब ती, तरवार निकारियो कोप करे, होए सन्मुख दोनों वीर लड़े। जदों ललकारा मारिया तां याद खां इस तरह पिछे मुड़िया जिवें किसी जख्मी सक दी पूछ ते पैर रख दियो, ते ओ अपने फन नूं फिर डंगण दी कोशिश करदा है वैरी नूं। इह नजारा देख के सब पासियां तों तीर तलवार खड़ो गए ते आश्चर्य हो तकन लग पए कि हयात वर्गे सूरमे नाल कुतकी वाला कौन लड़ना आया है। इन्हे नूं हयात खां एक दाव तका के बाज दी फुरती नाल घोड़ा तरपा के साथ ते प्या बिजली वांग तलवार दा वार झाड़िया, पर साधु ने कुतके नूं ढाल दी थावे ऐयो तलवार दे अगे कीता कि उस पर वार झल्लिया गया, तलवार टुट के टह पई ते खान आपा संभालण दे फिक्र विच पै गया। साध ने हुण बड़ी फुरती तों कम लिया, दोए रकाबां विच पैर दोए हत्थां नाल कुतका उभार के आसन तो जरा उछल के पूरी सेध बन के हयात दे सिर ते मारिया। इस जोर नाल इह जाके वज्जा कि हयात दा सिर फुट गया। इस वेले दा हाल गुरु साहिब जी ने आप इउं लिखिया है, कृपाल को पिं कुतको संभारी, हठी खान हयात के सीस चारी, उठी शिज इशं कड़ा मेज जो रंग, मानो माखनंग मटकी कान फोरंग। सिर टुकड़े हो जाण नाल हयात दा घोड़े तो उल्ट के जिमें ते डिग पिया ते घोड़ा उठ भजा ते होर पठान दौड़ के साधु नू घेरना पै। इधरों जीतमल ने सवारां समेत अगे वध के साधु नू अपने घेरे विच लै के बचा लिया। जंग विच इस वेले पूरा यहो जलाल वरत रहा है। इस वेले जोरां विच हो रहे जंग विच दोने पासे
ਜ਼ੋਰ ਅਜਮਾਈ ਹੋ ਰਹੀ ਸੀ। ਜਦੋਂ ਹਯਾਤ ਖਾਂ ਮਾਰਿਆ ਗਿਆ, ਇਸ ਦੇ ਮਰਨੇ ਨੇ ਪਠਾਣਾਂ ਦੇ ਸ਼ੱਕੇ ਛੁਡਾ ਦਿੱਤੇ, ਪਰ ਭੀਖਣ ਖਾਂ ਨੇ ਸਮਾਂ ਸੰਭਾਲਿਆ ਤੇ ਆਪਣੇ ਘਬਰਾ ਕੇ ਹਿੱਲ ਰਹੇ ਦਲ ਨੂੰ ਜਾ ਵੰਗਾਰਿਆ ਕਿ ਸੂਰਮੇ ਬਣੋ, ਹਾਰ ਖਾ ਕੇ ਇਹ ਕਹਾਓਗੇ ਕਿ ਸਾਧਾਂ ਤੇ ਨੀਵੀਆਂ ਜਾਤਾਂ ਦੇ ਕਮੀਆਂ ਕੋਲੋਂ ਪਠਾਣ ਹਾਰ ਗਏ? ਆਓ ਵਧੋ, ਮੈਂ ਜੋ ਖੜਾ ਹਾਂ। ਜਿਸ ਨੇ ਅੱਜ ਫਤਿਹ ਲੈਣੀ ਹੈ, ਐਸੀ ਵੰਗਾਰ ਪਾ ਕੇ ਜਿਸ ਨੇ ਹਰਾਸੇ ਹੋ ਰਹੇ ਪਠਾਣ ਸਾਵਧਾਨ ਕੀਤੇ ਤੇ ਅੱਗੇ ਵਧਿਆ, ਨਾਲ ਹੀ ਵਧਿਆ ਨਜਾਬਤ ਖਾਂ। ਉਧਰੋਂ ਹਯਾਤ ਦੀ ਮੌਤ ਦੇ ਕੇ ਫਤਿਹ ਖਾਂ ਨੇ ਆਪਣੀ ਸੈਨਾ ਨੂੰ ਅੱਗੇ ਵਧਾਇਆ। ਹੁਣ ਫਿਰ ਵੈਰੀ ਦਲ ਦਾ ਜ਼ੋਰ ਬਹੁਤ ਪੈ ਗਿਆ। ਹਰੀ ਚੰਦ ਹੰਡੂਰੀਆ ਬੜੇ ਕ੍ਰੋਧ ਵਿੱਚ ਆਇਆ। ਇਹ ਆਪਣੇ ਸਮੇਂ ਦਾ ਪ੍ਰਸਿੱਧ ਤੀਰ ਅੰਦਾਜ਼ ਸੀ। ਇਸ ਦੇ ਤੀਰਾਂ ਨੇ ਗੁਰੂ ਦਲ ਦਾ ਬਹੁਤ ਨੁਕਸਾਨ ਕੀਤਾ, ਇਤਨਾ ਕਿ ਹੁਣ ਗੁਰੂ ਦਲ ਵਿੱਚ ਹਲਚਲ ਮੱਚ ਗਈ। ਇਹ ਦੇਖ ਕੇ ਕਿ ਸਾਹਿਬ ਚੰਦ ਜੋ ਇਸ ਪਾਸੇ ਵੱਲੋਂ ਬੜੇ ਹੱਠ ਨਾਲ ਲੜ ਰਿਹਾ ਸੀ, ਅੜਿਆ ਹੋਇਆ ਪਿਆ ਸੀ, ਬੜੇ ਬਲ ਨਾਲ ਯੁੱਧ ਕਰ ਰਿਹਾ ਸੀ, ਪਰ ਹੁਣ ਪੇਸ਼ ਨਹੀਂ ਸੀ ਜਾ ਰਹੇ। ਸਾਹਿਬਾਂ ਨੇ ਨੰਦ ਚੰਦ ਨੂੰ ਕੁਮਕਲੀ ਤੋਰਿਆ ਤੇ ਨਾਲ ਹੀ ਦਇਆ ਰਾਮ ਆਪਣਾ ਤੁਮਲ ਅੱਗੇ ਆ ਰਹੇ ਨਜਾਬਤ ਨੂੰ ਰੋਕਣ ਲਈ ਲੈ ਗਿਆ। ਇਹਨਾਂ ਨੇ ਤੇ ਇਹਨਾਂ ਦੇ ਜਥੇ ਨੇ ਐਸੇ ਬਾਣ ਮਾਰੇ ਕਿ ਵਧੇ ਆ ਰਹੇ ਅਨੇਕਾਂ ਟੱਠੇ। ਨੰਦ ਚੰਦ ਤੇ ਦਇਆ ਰਾਮ ਦੇ ਵਧਣ ਨੇ ਆਪਣੀ ਸੈਨਾ ਦਾ ਦਿਲ ਵਧਾਇਆ ਤੇ ਫਿਰ ਸਾਰੇ ਜੰਮ ਕੇ ਡਟ ਗਏ। ਨੰਦ ਚੰਦ ਨੇ ਹੁਣ ਹੱਲਾ ਕਰਕੇ ਇੱਕ ਪਠਾਨ ਤੇ ਬਰਛੀ ਚਲਾਈ ਤੇ ਉਸ ਨੂੰ ਪਰੋ ਕੇ ਡੇਗ ਲਿਆ, ਫਿਰ ਹੋਰ ਚਲਾਈ ਪਰ ਉਹ ਘੋੜੇ ਨੂੰ ਲੱਗੀ ਤੇ ਉੱਥੇ ਹੀ ਰਹੀ। ਨੰਦ ਚੰਦ ਨੇ ਹੁਣ ਤਲਵਾਰ ਸੰਭਾਲੀ, ਸਨਮੁੱਖ ਲੜਿਆ ਤੇ ਪਿੱਛੇ ਨਹੀਂ ਮੁੜਿਆ। ਇਸ ਕੋਪ ਭਰੀ ਲੜਾਈ ਲੜਦਿਆਂ ਦੋ ਖਾਨ ਮਾਰ ਕੇ ਤੀਸਰੇ ਨਾਲ ਲੜਦਿਆਂ ਇਸ ਦੀ ਤਲਵਾਰ ਵੀ ਟੁੱਟ ਗਈ। ਛੇਤੀ ਨਾਲ ਇਸ ਨੇ ਜਮਧਰ ਕੱਢੀ ਤੇ ਉਸ ਨੂੰ ਵੀ ਮਾਰ ਲਿਆ। ਇਸ ਦੇ ਹੱਠ ਨੇ ਇੱਕ ਥਲਕਾ ਮਚਾ ਦਿੱਤਾ। ਹੁਣ ਨੇੜੇ ਸੀ ਕਿ ਇਹ ਘਿਰ ਜਾਵੇ ਜਾਂ ਤੀਰ ਦਾ ਨਿਸ਼ਾਨਾ ਬਣੇ ਕਿ ਦਇਆ ਰਾਮ ਢੁੱਕ ਕੇ ਆ ਪਹੁੰਚਾ। ਇਧਰੋਂ ਸਾਹਿਬਾਂ ਨੇ ਆਪਣੇ ਮਾਮੇ ਕਿਰਪਾਲ ਚੰਦ ਜੀ ਨੂੰ, ਜੋ ਛਤਰੀਪੁਣੇ ਦੀ ਅਣਖ ਵਿੱਚ ਭਰੇ ਹੋਏ ਸੀ, ਸਹਾਇਤਾ ਲਈ ਕਰ ਦਿੱਤਾ। ਇਸ ਨੇ ਅੱਗੇ ਵਧ ਕੇ ਘੋਰ ਸੰਗਰਾਮ ਕੀਤਾ। ਮਾਮਾ ਜੀ ਨੂੰ ਤੀਰ ਵੀ ਕਈ ਲੱਗੇ, ਜ਼ਖਮ ਆਏ, ਪਰ ਸਾਈ ਨੇ ਜਾਨ ਬਚਾਈ ਰੱਖੀ। ਜ਼ਖਮ ਖਾ ਖਾ ਕੇ ਵੀ ਮਾਮਾ ਜੀ ਪਿੱਛੇ ਨਹੀਂ ਹਟੇ, ਵੱਧ ਤੋਂ ਵੱਧ ਲੜੇ, ਇਤਨੇ ਖਾਨ ਘੋੜਿਆਂ ਤੋਂ ਡੇਗ ਮਾਰੇ, ਉਤਨੇ ਪਛਾਂ ਪਜਾ ਦਿੱਤੇ। ਸੋ ਸਾਹਿਬ ਚੰਦ ਜੋ ਬੜੇ ਹੱਠ ਨਾਲ ਸਟਕਾਣੇ ਅੜ ਰਿਹਾ ਸੀ, ਇਹ ਕੁਮਕਾਂ ਪਾ ਕੇ ਅੜਿਆ ਰਿਹਾ। ਇਸ ਤਰ੍ਹਾਂ ਬਹੁਤ ਹੀ ਪਠਾਨ ਇਹਨਾਂ ਨੇ ਮਾਰੇ, ਕੇਵਲ ਉਹ ਸਿਪਾਹੀ ਬਚੇ ਜੋ ਪਿੱਛੇ ਹਟ ਗਏ ਸਨ। ਇਸ ਥਾਂ 'ਤੇ ਹੋ ਰਹੇ ਯੁੱਧ ਵਿੱਚ ਵੀ ਸਿੱਖਾਂ ਨੇ ਆਪਣਾ ਪਾਸਾ ਭਾਰਾ ਕਰ ਲਿਆ। ਅਨੇਕਾਂ ਵੈਰੀ ਮਾਰੇ, ਜੋ ਵੱਧ ਕੇ ਆਏ ਸਨ ਹੁਣ ਪਿੱਛੇ ਹਟ ਗਏ। ਹਰੀ ਚੰਦ ਇਸ ਪਾਸੇ ਕੁਛ ਪਿੱਛੇ ਹਟ ਕੇ ਭੀਖਣ ਖਾਂ ਨੂੰ ਟਿਕਾ ਕੇ ਅਤੇ ਹੌਂਸਲਾ ਦੇ ਕੇ ਸੰਘੋ ਸ਼ਾਹ ਵਾਲੇ ਪਾਸੇ ਛੇਤੀ ਨਾਲ ਚਲਾ ਗਿਆ। ਸਾਹਿਬਾਂ ਨੇ ਇਸ ਯੁੱਧ ਨਜ਼ਾਰੇ ਦਾ ਸੰਖੇਪ ਵਰਣਨ ਵੀ ਇਉਂ ਕੀਤਾ ਹੈ। ਤਹਾਂ ਨੰਦ ਚੰਦ ਕੀਓ ਕੋਪ ਭਾਰੋ, ਲਗਾਏ ਬਰਸ਼ੀ ਕਿਰਪਾਣਕ ਸੰਭਾਰੋ, ਤੁੱਟੀ ਤੇਗ ਤ੍ਰਿਖੀ ਕੱਢੀ ਜਮ ਦਡੰਗ, ਹਠੀ ਰਾਖੀ ਅੰਗਲਾਜ ਬਤਸੰਗ ਸਲਡੰਗ, ਤਹਾਂ ਮਾਤ ਲਿੰਗ ਕਿਰਪਾਲ ਕ੍ਰੋਧੰਗ, ਸ਼ਕਿਓ ਸ਼ੂਭ ਛਤਰੀ ਕਰਿਓ ਜੁੱਧ ਸੁਦੰਗ, ਸਹੇ ਦੇਹ ਆਪੰਗ ਮਹਾਂਵੀਰ ਬਾਣੰਗ, ਕਰੇ ਖਾਨ ਬਾਲੀਨ ਖਾਲੀ ਸਥਾਨੰਗ, ਹਠਿਓ ਸਾਹਿਬ ਚੰਦ ਖੇਤੰਗ ਖਤਰ ਆਣੰਗ, ਹਨੇ ਖਾਨ ਖੂਨੀ ਖੁਰਾਸਾਨ ਭਾਨੰਗ, ਤਹਾਂ ਬੀਰ ਬੰਕੇ ਭਲੀ ਭਾਂਤ ਮਾਰੇ, ਬਚੇ ਪ੍ਰਾਣ ਕਲੈ ਕੇ ਸਿਪਾਹੀ ਸਦਾਰੇ। ਮੈਦਾਨ ਬੜਾ ਲੰਮਾ ਸੀ, ਥਾਂ ਥਾਂ ਮਾਰੋ ਮਾਰ ਹੋ ਰਹੀ ਸੀ। ਫਤਿਹ ਸ਼ਾਹ ਪਾਰੋਂ ਉਰਾਰ ਆ ਵਧਿਆ, ਪਰ ਲੜ ਰਹੀਆਂ ਸਫਾ ਤੋਂ ਪਿੱਛੇ ਖੜਾ ਸੀ। ਦਿਲ ਛੱਡ ਕੇ ਭੱਜਿਆਂ ਨੂੰ ਮੁੜ ਅੱਗੇ ਟੋਰਦਾ, ਕੁਮਕਾਂ ਘੱਲਦਾ ਤੇ ਰਣ ਦੇ ਸਾਰੇ ਪਾਸਿਆਂ ਨੂੰ ਸੰਭਾਲਦਾ ਸੀ। ਜਿਸ ਟਿਕਾਣੇ ਸੰਘੋ ਸ਼ਾਹ ਲੜ ਰਿਹਾ ਸੀ ਨਾ, ਉੱਧਰ ਜ਼ੋਰ ਹੁਣ ਵੱਧ ਰਿਹਾ ਸੀ।
ਜਿਸ ਪਾਸੇ ਬੁੱਧੂ ਸ਼ਾਹ ਜੀ, ਉੱਧਰ ਵੀ ਯੁੱਧ ਭਾਰੀ ਸੀ ਤੇ ਪੀਰ ਜੀ ਦਾ ਇੱਕ ਪੁੱਤਰ ਹੋਰ ਸ਼ਹੀਦ ਹੋ ਚੁੱਕਾ ਸੀ। ਪਰ ਪੀਰ ਨੇ ਹੌਸਲਾ ਨਹੀਂ ਸੀ ਛੱਡਿਆ ਤੇ ਉਸਦਾ ਦਲ ਉਸ ਪਾਸੇ ਵੱਲ ਮੈਦਾਨ ਵਿੱਚ ਡਟਿਆ ਯੁੱਧ ਕਰ ਰਿਹਾ ਸੀ। ਇਸ ਯੁੱਧ ਵਿੱਚ ਕੁਛ ਵਾਕਿਆਤ ਐਸੇ ਹੋਏ ਜੋ ਪਠਾਣਾਂ ਤੇ ਰਾਜਿਆਂ ਨੂੰ ਦੰਗ ਕਰਨ ਵਾਲੇ ਸਨ। ਉਹ ਲੋਕ ਜੋ ਜੰਗ ਵਿੱਚ ਨਹੀਂ ਕਦੇ ਗਏ ਸਨ ਉਹਨਾਂ ਨੇ ਐਸੀ ਵੀਰਤਾ ਦਿਖਾਈ, ਸਭ ਦੰਗ ਰਹਿ ਗਏ। ਗੁਰੂ ਜੀ ਦੇ ਵੀਰ ਰਸੀ ਜੋਸ਼ ਦਾ ਇਹ ਪ੍ਰਭਾਵ ਸੀ ਕਿ ਦਇਆ ਰਾਮ ਬ੍ਰਾਹਮਣ ਸੂਰਮਾ ਬਣ ਗਿਆ। ਖੈਰ, ਇਹ ਤਾਂ ਸ਼ਸਤਰ ਵਿਦਿਆ ਨਿਪੁੰਨ ਹੋ ਗਿਆ ਸੀ। ਮਾਹੀ ਤੱਕ ਜੀ ਯੁੱਧ ਕਰਨ ਵਿੱਚ ਮੋਹਰੀ ਹੋ ਗਏ। ਇੱਕ ਸਾਧੂ ਨੇ ਉੱਠ ਕੇ ਮੁਖੀ ਪਠਾਨ ਸਰਦਾਰ ਨੂੰ ਮਾਰ ਲਿਆ। ਇੱਕ ਹਲਵਾਈ ਲਾਲ ਚੰਦ ਦਾ ਜ਼ਿਕਰ ਹੈ। ਪੁਸਤਕਾਂ ਵਿੱਚ ਆਮ ਮਿਲਦਾ ਹੈ ਕਿ ਯੁੱਧ ਦਾ ਰੰਗ ਵੇਖ ਕੇ ਉਹ ਮੈਦਾਨ ਵਿੱਚ ਜਾ ਕੁੱਦਿਆ, ਜਿਸ ਨੇ ਇੱਕ ਅਮੀਰ ਖਾਨ ਨਾਮੇ ਪਠਾਨ ਨੂੰ ਜਾ ਵੰਗਾਰਿਆ ਤੇ ਹੱਥੋਂ ਹੱਥੀ ਦੀ ਲੜਾਈ ਕਰਕੇ ਉਸ ਨੂੰ ਮਾਰ ਦਿੱਤਾ। ਹਰੀ ਚੰਦ ਨਜਾਬਤ ਆਦਿ ਪਠਾਣਾਂ ਨੂੰ ਇੱਕ ਟਿਕਾਣੇ ਖੜਾ ਕਰਕੇ ਸੰਗੋਸ਼ਾ ਵਾਲੇ ਪਾਸੇ ਜਾ ਪਿਆ ਸੀ। ਇਸ ਨੂੰ ਇਹ ਦਿਸ ਰਿਹਾ ਸੀ ਕਿ ਜੇ ਇਹ ਪਾਸਾ ਭਾਰੂ ਪੈ ਗਿਆ ਤਾਂ ਸਾਡੀ ਨਿਸ਼ਚੇ ਹਾਰ ਹੋ ਜਾਵੇਗੀ। ਸੰਗੋਸ਼ਾ ਇੱਥੇ ਬੜੇ ਜ਼ੋਰ ਦਾ ਯੁੱਧ ਕਰ ਰਿਹਾ ਤੇ ਸ਼ਸਤਰ ਮਾਰ ਰਿਹਾ ਸੀ। ਗੋਪਾਲ ਰਾਜਾ ਸੂਰਮਗਤੀ ਵਿੱਚ ਅਜੇ ਤਾਈਂ ਖੜਾ ਸੀ। ਇਹ ਹਾਲ ਦੇਖ ਕੇ ਹਰੀ ਚੰਦ ਇੱਧਰ ਲਪਕਿਆ, ਉਧਰੋਂ ਮਧਕਰ ਸ਼ਾਹ ਚੰਬੇਲੀ ਵੀ ਇੱਧਰ ਆ ਗਿਆ। ਹਰੀ ਚੰਦ ਨੇ ਆ ਕੇ ਬੜੀ ਬੇਰਤਾ ਦੇ ਤੀਰ ਵਾਹੇ, ਜਿਸ ਨੂੰ ਲੱਗੇ ਮਰੇ। ਇਸਨੇ ਅਨੇਕਾਂ ਵੀਰ ਗੁਰੂ ਜੀ ਦੀ ਸੈਨਾ ਦੇ ਮਾਰ ਲਏ। ਤਦ ਇਧਰੋਂ ਜੀਤ ਮੱਲ ਜੀ ਹਰੀ ਚੰਦ ਨੂੰ ਵਾਧਾ ਵੇਖ ਕੇ ਉਸ ਨਾਲ ਜੁੱਟ ਪਏ ਤੇ ਆਹਮੋ ਸਾਹਮਣੇ ਦਾਓ ਕਾਓ ਤੇ ਵਾਰ ਹੋਣ ਲੱਗੇ। ਹੁਣ ਫਤਿਹ ਸ਼ਾਹ ਦਾ ਇਸ਼ਾਰਾ ਆ ਜਾਣ ਕਰਕੇ ਨਜਾਬਤ ਖਾਂ ਵੀ ਇੱਧਰ ਆ ਗਿਆ ਤੇ ਆਉਂਦਾ ਹੀ ਸੰਗੋ ਸ਼ਾਹ ਨਾਲ ਜੁੱਟ ਗਿਆ। ਜੀਤ ਮੱਲ ਨੇ ਕੇਸਰੀ ਚੰਦ ਨੂੰ ਤੀਰ ਮਾਰਿਆ ਪਰ ਉਹ ਘੋੜੇ ਦਾ ਤਤਸਿੰਘ ਪੈਂਤਲਾ ਬਦਲ ਕੇ ਬਚ ਗਿਆ। ਫਿਰ ਦਾਓ ਕਾਓ ਕਰਦਿਆਂ, ਟਰਦੇ ਤੇ ਟਾਰਦਿਆਂ ਦੋਹਾਂ ਨੇ ਤੀਰ ਐਸੇ ਚਲਾਏ, ਦੋਹਾਂ ਦੇ ਘੋੜਿਆਂ ਨੂੰ ਲੱਗੇ, ਦੋਨੋਂ ਡਿੱਗੇ, ਫਿਰ ਦੋਨੋਂ ਸੰਭਲੇ, ਫਿਰ ਤੀਰ ਚੱਲੇ, ਦੋਨੇ ਜ਼ਖਮੀ ਹੋਏ ਪਰ ਥੋੜ੍ਹੇ ਥੋੜ੍ਹੇ, ਫਿਰ ਤੀਰ ਦੋਹਾਂ ਦੇ ਚੱਲੇ। ਹਰੀ ਚੰਦ ਤਾਂ ਐਸਾ ਕਾਰੀ ਪਿਆ ਕਿ ਜੀਤ ਮੱਲ ਦਾ ਅੰਤ ਹੋ ਗਿਆ, ਪਰ ਹਰੀ ਚੰਦ ਨੂੰ ਐਸੀ ਥਾਂ ਲੱਗਾ ਕਿ ਉਹ ਮੂਰਛਾ ਖਾ ਟੱਠਾ ਤੇ ਉਸ ਨੂੰ ਸਾਥੀ ਚੁੱਕ ਕੇ ਲੈ ਗਏ। ਇਧਰੋਂ ਗੁਰੂ ਕੇ ਯੋਧੇ ਜੀਤ ਮੱਲ ਜੀ ਦੀ ਲੋਥ ਨੂੰ ਚੁੱਕ ਕੇ ਗੁਰੂ ਜੀ ਪਾਸ ਲੈ ਆਏ, ਜਿਸ ਦੀ ਸੂਰ ਵੀਰਤਾ ਨੂੰ ਗੁਰੂ ਜੀ ਨੇ ਬਹੁਤ ਸਲਾਹਿਆ ਤੇ ਆਸ਼ੀਰਵਾਦ ਦਿੱਤੇ। ਉਧਰ ਜਦ ਮੂਰਛਤ ਹਰੀ ਚੰਦ ਨੂੰ ਲੈ ਕੇ ਗਏ ਤਾਂ ਫਤਿਹ ਸ਼ਾਹ ਬਹੁਤ ਦੁਖੀ ਹੋਇਆ। ਇਸ ਦੇ ਪਾਸ ਬਹੁਤ ਘੇਰਾ ਕੱਤ ਕੇ ਸ਼ਸਤਰਧਾਰੀ ਆ ਗਏ। ਭੀਮ ਚੰਦ ਵੀ ਇੱਥੇ ਕੁ ਹੀ ਸੀ ਕਿ ਰਾਮ ਸਿੰਘ ਨੇ ਜੋ ਗੁਰੂ ਜੀ ਦੇ ਪਾਸ ਗੋਲ ਅੰਦਾਜ਼ ਸੀ ਇੱਕ ਤੋਪ ਚਲਾਈ ਜੋ ਉਸਨੇ ਲੱਕੜ ਦੀ ਖੇਲੀ ਖੋਦ ਕੇ ਬਣਾਈ ਸੀ। ਗੋਲੇ ਨੇ ਉਸ ਭੀੜ ਵਿੱਚ ਕੁਛ ਕੁ ਨੂੰ ਮਾਰਿਆ ਤੇ ਬਾਕੀ ਦੇ ਡਰਦੇ ਭੱਜੇ। ਫਤਿਹ ਸ਼ਾਹ ਵੀ ਪਿੱਛੇ ਹਟ ਗਿਆ ਤੇ ਨਦੀ ਪਾਰ ਹੋ ਘੋੜੇ ਤੇ ਸਵਾਰ ਹੋ ਕੇ ਭੱਜ ਗਿਆ। ਇਸ ਨੂੰ ਮੈਦਾਨੋਂ ਜਾਂਦਾ ਵੇਖ ਕੇ ਮਧਕੁਰ ਸ਼ਾਹ ਡਡਵਾਲੀਆ ਤੇ ਜਸਵਾਲੀਆ ਵੀ ਆਪਣੀ ਸੈਨਾ ਲੈ ਕੇ ਭੱਜ ਗਏ। ਇਸ ਸਮੇਂ ਦਾ ਹਾਲ ਸ੍ਰੀ ਗੁਰੂ ਜੀ ਨੇ ਸੰਖੇਪ ਵਿੱਚ ਇਉਂ ਲਿਖਿਆ ਹੈ, ਤਹਾਂ ਸ਼ਾਹ ਸੰਗਰਾਮ ਕੀਨੇ ਆਖਾਰੇ, ਘਣੇ ਖੇਤ ਮੈਂ ਖਾਨ ਖੂਨੀ ਲਤਾਰੇ, ਨ੍ਰਿਪ ਗੋਪਾਲਿਆਂ ਖਰੋ ਖੇਤ ਗਾਜੈ, ਮਿਰਗ ਝੁੰਡ ਮੱਧਿਆਂ ਮਨੋ ਸਿੰਘ ਗਾਜੈ, ਤਹਾਂ ਏਕ ਬੀਰੰਗ ਹਰੀ ਚੰਦ ਕੋ ਪਿਓ, ਭਲੀ ਭਾਂਤ ਸੋ ਖੇਤ ਮੈਂ ਪਾਪ ਰੋਪਿਓ, ਮਹਾਂਕ੍ਰੋਧ ਕੈ ਤੀਰ ਤੀਖੇ ਪ੍ਰਹਾਰੰ, ਲਗੇ ਜੋਨ ਕੀ ਤਾਹੇ ਪਾਰੇ ਪਾਧਾਰੰ, ਹਰੀ ਚੰਦ ਕ੍ਰੋਧੰ ਹਨੇ ਸੂਰ ਸੁਧੰ, ਭਲੇ ਪਾਨ ਬਾਹੇ ਬੜੇ ਸੈਨ ਗਾਹੇ, ਰਸੰ ਰੁਦੰਗ ਰਾਚੇ ਮਹਾਂ ਲੋਹੋ ਮਾਚੇ,
हने शस्त्र धारी लिटे भूप भारी तवे जीत मलंग हरिचंद पलंग हिरदे ऐंच मारियो सो खेतन उतारियो। लगे वीर बाणन ऋषियो तेज मानन समूह बाज डारे सो सुरंग सिदारे। खुले खान खूनी खुरासान पकगन परे शस्त्र धारन उठी चाल अगन। पई पीर पीरन कमान कड़के गिरे बाज तागी लगे तीर तके। बजी भेर पुंकार तुमके नगारे दोहों ओर ते वीर बंके बकारे। करे बाहो आकात शस्त्रंग पहारंग डक्की डाकनी चावड़ी चीतकारंग। कहां लगे बर्णन कहो मचियो जुद अपार। ले लुज्जे सुज्जे सबै भजे सूर हजार। भजियो शाह पहाड़ ताजी त्रपंग चलियो बीरंग तीरंग ना चलायंग। भजियो डडवालन मदकर सो शाहंग भजे संग ले सो सारी सपाहंग। इस तरह अपने साथियों नो लैके मैदान छड के पिछाण मुंह करके भज उठे। ये तां कहर हो गया पर हरिचंद जिसनू होश आ गई सी ते गाजी चंद चंदेल ये ना नठे सगो सूरम गति नाल मरना सफल समझ के अड़े रह। उधर पठान भी ना भजे वो भी मैदान विच अड़े हुए सन। हुण इन्हां ने एक मिलवा हमला किया। इधरों दयाराम नंद चंद गोपाल राय गंगा राम ऐसे योधे हुण वधे ते हौसले नाल लगे मैदान वल भजे। खूब लड़े लड़े नहीं अड़े भी ते घमसान मचिया। गाजी चंद चंदेल इन्ने रूह विच सी कि अगे अगे वधदा गया। इसदे हथ सेला सी जिस नाल इसने अनेक वीर परोते ते कायल करके पछाड़े। इस तरह वधदा वधदा ये संगोशा ते आ पिया पर उस सूरमे दे अगे पेश ना गई। टुकड़े होके तरह ते डिगा ते अपना स्वाम धर्म पूरा निभा गया। गाजी चंद की मौत ते निजावत खान दे दिल कटकदा रोह भरिया। ये कुछ खान गुस्सा लैके तेजी नाल अगे वध्या ते सिद्धा संगोशा उत्ते जो अज दे रण दा गुरु जी की आग्ञा विच सेनापति से उदे उत्ते आ पिया। निजावत खान ते संगोशा गुरु जी दे द्वारे कदे कट्ठे सन। एक दूजे नूं सियाणदे सन कसरतां भी कट्ठियां करदे सन। दोवें खूब लड़े। इस वीरता नाल युद्ध होया कि दोहां लई अश अश हो उठे। छेकड़ निजाबत दा शस्त्र टिकाणे पिया। संगो जी मरमे जख्म खा गए पर जोश विच इतने सन कि वार मोड़वां झाड़िया ते निजावत खां होरी मारे गए ते उधर संगोशा होरी भी टठे ते सुरगां नूं सधार गए। इस युद्ध नूं साहिबां ने संखेप नाल ऐं वर्णन किया है। चकिरत चौपियो चंद गाजी चंदेलंग हठी हरी चंदंग गहे हाथ से लंग। करियो स्वामी धर्मंग महा रोस चुरयंग गिरियो टूक टूक है किदो सूर जुजंग। तहां खान निजाब तो आन कै हन्यो शाह संग्राम को शस्त्र लैके। किते खान बहेन हूं अस्त्र चारे सही शाह संग्राम सुरंग सिदारे। मार निजावत खां को संगो जुजे जुझार हा हा ए लोक पयो सुरग लोक जयकार। संगो शाह जिस वीरता नाल अज लड़िया फतेह दा ढेर हिस्सा उसकी दूरदर्शता ते फिर अमुड़ वीरता दा फल सी। उस पर प्रसन्न होके साहबां ने उसनों शाह संग्राम दा नाम बख्शिया। जिवें संगू का प्रभ ने तरियो नाम शाह संग्राम। तैने प्रकर्म अस कियो तब पायो जिह नाम। उसने सूरबीरता ही ऐसी कीती सी।
ਜਿਸ ਨੂੰ ਇਸ ਤੋਂ ਘੱਟ ਬਖਸ਼ਿਸ਼ ਵੀ ਕੀਤੀ ਜਾ ਸਕਦੀ ਸੀ। ਸ਼ਾਹ ਸੰਗਰਾਮ ਜੰਗ ਦਾ ਨਾਇਕ, ਸ਼ਾਹ ਸੰਗਰਾਮ ਦੀ ਮੌਤ ਤੋਂ ਹੁਣ ਯੁੱਧ ਦੀ ਅਗਵਾਈ ਸਾਰੀ ਸਾਹਿਬਾਂ ਨੇ ਆਪ ਆਪਣੇ ਹੱਥਾਂ ਵਿੱਚ ਲੈ ਲਈ ਅਤੇ ਤੀਰ ਕਮਾਨ ਲੈ ਕੇ ਅੱਗੇ ਵਧੇ। ਉਧਰੋਂ ਖਾਨਾਂ ਦਾ ਸ਼ੰਗੋ ਸਾਹ ਦੇ ਮਾਰੇ ਜਾਣ 'ਤੇ ਹੌਂਸਲਾ ਵਧਿਆ ਅਤੇ ਨਜਾਬਤ ਦੇ ਮਾਰੇ ਜਾਣ ਤੋਂ ਗੁੱਸਾ ਵਧਿਆ। ਉਹ ਅੱਗੇ ਵਧੇ ਆ ਰਹੇ ਸਨ, ਘਾਟ ਤੋਂ ਅਜੇ ਵਿੱਥਦੇ ਸਨ ਕਿ ਉੱਪਰਲੇ ਮੈਦਾਨ ਦੀ ਇਸ ਘਾਟ 'ਤੇ ਵਧਵੀਂ ਗੁੱਠ 'ਤੇ ਜਾ ਗੁਰੂ ਜੀ ਨੇ ਤੀਰ ਛੋੜਿਆ, ਜੋ ਅੱਗੇ ਵਧੇ ਆਏ ਜਥੇਦਾਰ ਪਠਾਨ 'ਤੇ ਲੱਗਾ ਅਤੇ ਉਹ ਥਾਂ ਮਰ ਗਿਆ। ਫਿਰ ਦੂਜਾ ਤੀਰ ਸੰਭਾਲ ਕੇ ਆਪ ਨੇ ਸਿੱਧਿਆ ਅਤੇ ਭੀਖਣ ਖਾਂ ਦੇ ਮੂੰਹ 'ਤੇ ਤੱਕ ਕੇ ਮਾਰਿਆ। ਇਹ ਤੀਰ ਖਾਨ ਨੂੰ ਜ਼ਖਮੀ ਕਰਕੇ ਘੋੜੇ ਵਿੱਚ ਧੱਸ ਗਿਆ। ਘੋੜਾ ਟਹਿ ਪਿਆ ਅਤੇ ਖਾਨ ਡਰ ਕੇ ਘਬਰਾ ਕੇ ਪਿੱਛੇ ਨੂੰ ਭੱਜ ਗਿਆ। ਤੀਜਾ ਤੀਰ ਫਿਰ ਚੱਲਿਆ, ਇਸ ਨਾਲ ਇੱਕ ਹੋਰ ਟੱਠਾ ਅਤੇ ਘੋੜਾ ਵੀ ਟੱਠਾ। ਇੰਨੇ ਚਿਰ ਤੱਕ ਹਰੀ ਚੰਦ ਦੀ ਮੂਰਛਾ ਹਟ ਗਈ, ਉਸ ਨੂੰ ਜ਼ਖਮ ਕਾਰੀ ਨਹੀਂ ਸੀ, ਸਿਰ ਨੂੰ ਧਮਕ ਨੇ ਬੇਹੋਸ਼ ਕੀਤਾ ਸੀ, ਪਰ ਸੀ ਉਂਝ ਉਹ ਜ਼ਖਮੀ। ਹੋਸ਼ ਆਈ ਅਤੇ ਉਸ ਡਿੱਠਾ ਕਿ ਇਸ ਪਾਸੇ ਹਾਰ ਹੋ ਰਹੀ ਹੈ, ਫਤਿਹ ਸ਼ਾਹ ਟੁਰ ਗਿਆ ਹੈ, ਭੀਮ ਚੰਦ ਕਲੂਰ ਅੱਗੇ ਨਹੀਂ ਆਉਂਦਾ, ਹੋਰ ਰਾਜੇ ਪਿੱਛੇ ਪੈਰ ਸੱਟ ਰਹੇ ਹਨ, ਦੋ ਤਰੇ ਪਠਾਨ ਸਰਦਾਰ ਮਾਰੇ ਗਏ ਨੇ, ਨਜਾਬਦ ਖਾਂ ਜ਼ਖਮੀ ਹੋ ਕੇ ਭੱਜਿਆ। ਤਦ ਇਸ ਨੂੰ ਸੂਰ ਵੀਰਤਾ ਦਾ ਰੋਹ ਚੜਿਆ ਅਤੇ ਆਪਣੇ ਸਵਾਰ ਆਪਣੀ ਅਗਵਾਈ 'ਚ ਲੈ ਕੇ ਅੱਗੇ ਵੱਧ ਤੁਰਿਆ। ਇਸ ਨੇ ਤੀਰਾਂ ਦੀ ਉਹ ਵਰਖਾ ਕੀਤੀ, ਜਿਸ ਨੂੰ ਤੀਰ ਲੱਗਾ ਉਹ ਨਹੀਂ ਬਚਿਆ। ਦੋ ਦੋ ਬਾਣ ਖਿੱਚ ਕੇ ਇਸ ਨੇ ਇੱਕ ਇੱਕ ਵਾਰ ਮਾਰੇ, ਸੂਰਮੇ ਨੂੰ ਲੱਗੇ ਜਾਂ ਘੋੜੇ ਨੂੰ, ਜਿਸ ਨੂੰ ਲੱਗੇ ਪਾਰ ਪੈ ਗਿਆ। ਇਸ ਯੁੱਧ ਵੇਲੇ ਦਵੱਲੀ ਫਿਰ ਜੁੱਟਵਾਂ ਜੰਗ ਮੱਚ ਗਿਆ। ਇਉਂ ਮਾਰਦਾ ਵੱਧਦਾ ਹਰੀ ਚੰਦ ਹੁਣ ਉੱਥੇ ਆ ਗਿਆ ਜਿੱਥੇ ਕਿ ਗੁਰੂ ਜੀ ਪਾਰ ਉਸਦਾ ਤੀਰ ਟਿਕਾਣੇ ਬੈਠੇ। ਸੋ ਉਸ ਨੇ ਸੰਨ ਕੇ ਤੀਰ ਮਾਰਿਆ, ਇਹ ਗੁਰੂ ਜੀ ਦੇ ਘੋੜੇ ਨੂੰ ਲੱਗਾ। ਦੂਜਾ ਤੀਰ ਉਸਦਾ ਸ਼ਿਸ਼ਤ ਬੰਨ ਕੇ ਆਇਆ, ਪਰ ਸਾਈਂ ਦੀ ਮਿਹਰ ਗੁਰੂ ਜੀ ਦੇ ਕੰਨ ਨੂੰ ਛੋਹ ਕੇ ਨਿਕਲ ਗਿਆ, ਵੱਜਾ ਨਹੀਂ। ਹਰੀ ਚੰਦ ਫੁਰਤੀਲੇ ਨੇ ਹੁਣ ਤੀਜਾ ਬਾਣ ਤੱਕ ਕੇ ਨਿਸ਼ਾਨਾ ਸੇਧ ਕੇ ਮਾਰਿਆ। ਇਹ ਲੱਕ ਦੀ ਪੇਟੀ ਵਿੱਚ ਖੁਭਿਆ, ਅੰਦਰ ਸਰੀਰ ਨੂੰ ਛੋਇਆ, ਪਰ ਚੁੰਝ ਮਾਤਰ ਥੋੜ੍ਹੀ ਜਿਹੀ ਚੁਭੀ, ਵੱਡਾ ਘਾਉ ਨਹੀਂ ਲੱਗਾ। ਹਰੀ ਚੰਦ ਨੂੰ ਜ਼ਿੰਦਗੀ ਵਿੱਚ ਅੱਜ ਆਪਣੀ ਤੀਰਅੰਦਾਜ਼ੀ 'ਤੇ ਡਾਢਾ ਹਿਰਖ ਹੋਇਆ ਕਿ ਤਿੰਨ ਤੀਰ ਅਚੁੱਕ ਮਾਰੇ, ਪਰ ਗੁਰੂ ਜੀ ਦੇ ਦਾਓ ਬਚਾਉਣੀ ਚਪਲਤਾ ਕਿਸ ਕਮਾਲ ਦੀ ਹੈ ਕਿ ਵਾਲ ਵਾਲ ਬਚ ਜਾਂਦੇ। ਗੁਰੂ ਜੀ ਲਿਖਦੇ ਹਨ ਕਿ ਜਦ ਤੀਸਰਾ ਬਾਣ ਸਾਨੂੰ ਲੱਗ ਗਿਆ ਤਦ ਸਾਡਾ ਵੀ ਰੋਹ ਜਾ ਗਿਆ, ਜਬੈ ਬਾਣ ਲੱਗ ਗਿਆ ਤਬੈ ਰੋਸ ਜਾ ਗਿਆ। ਤ੍ਰੈ ਵਾਰ ਵੈਰੀ ਸੁਰਮੇ ਦਾ ਵਾਰ ਚੱਲਣਾ ਬੜੀ ਖੁੱਲ੍ਹ ਦਿਲੀ ਵਾਲੀ ਵੀਰਤਾ ਹੈ। ਹੁਣ ਆਪ ਨੇ ਵੀ ਖਿੱਚ ਕੇ ਤੀਰ ਮਾਰੇ। ਇਸ ਵੇਲੇ ਵੀਰ ਅੱਗੇ ਵਧੇ ਅਤੇ ਬਾਣਾਂ ਦੀ ਮਿਲਵੀਂ ਝਾੜ ਝੜੀ, ਫਿਰ ਇੱਕ ਤੀਰ ਸਿੱਧ ਕੇ ਆਪ ਨੇ ਮਾਰਿਆ ਜੋ ਹਰੀ ਚੰਦ ਨੂੰ ਲੱਗਾ ਅਤੇ ਉਹ ਜਵਾਨ ਥਾਂ ਗਿਆ। ਹਰੀ ਚੰਦ ਮਾਰੇ ਗਿਆ ਵੇਖ ਕੇ ਉਸਦੇ ਸਾਥੀ ਅਤੇ ਬਾਕੀ ਖਾਨਵਾਨ ਸਭ ਉੱਠ ਨੱਠੇ। ਕੋਟਲਹਿਰ ਦਾ ਰਾਜਾ ਵੀ ਮਾਰਿਆ ਗਿਆ ਅਤੇ ਗੁਰੂ ਜੀ ਦੀ ਫਤਿਹ ਹੋ ਗਈ। ਇਹ ਸਾਰਾ ਹਾਲ ਸਤਿਗੁਰੂ ਜੀ ਨੇ ਆਪ ਐਂ ਸੰਖੇਪ ਕਰਕੇ ਲਿਖਿਆ ਹੈ, ਲਖੇ ਸ਼ਾਹ ਸੰਗਰਾਮ ਚੁਜੇ ਜੁਝਾਰੰਗ, ਤਵੰਗ ਕੀਟ ਬਾਣੰਗ ਕਮਾਣੰਗ ਸਭਾਰੰਗ, ਹਨਿਓ ਏਕ ਖਾਨੰਗ ਖੇ ਆਲੰਗ ਖਤੰਗ, ਡਸਿਓ ਸ਼ਸਤਰ ਕੁ ਜਾਨ ਸ਼ਿਆਮੰਗ ਪੁਜੰਗੰਗ, ਗਿਰਿਓ ਭੂਮ ਸੋ ਬਾਣ ਦੂਜੋ ਸੰਭਾਰਿਓ, ਮੁਖ ਭੀਖੰ ਖਾਂ ਕੀ ਤਾਕ ਮਾਰਿਓ, ਭਜਿਓ ਖਾਨ ਖੂਨੀ ਰਹਿਓ ਖੀਤ ਤਾਜੀ, ਤਜੇ ਪ੍ਰਾਣ ਤੀਜੇ ਲਗੇ ਖਾਂ ਬਾਨ ਬਾਜੇ, ਛੁੱਟੀ ਮੂਰਛਨਾ ਹਰੀ ਚੰਦ ਸੰਭਾਰੇ, ਗਹੇ ਬਾਣ ਕਮਾਨ ਕੇ ਐਂਚ ਮਾਰੇ, ਲੱਗੇ ਅੰਗ ਜਾ ਕੇ ਰਹੇ ਨਾ ਸੁਭਾਰੰਗ, ਤਨੰਗ ਤਿਆਗ ਤੇ ਦੇਵ ਲੋਕੰ ਪਧਾਰੰਗ,
ਦੋਇਓਂ ਬਾਣ ਖੈਂਚੇ ਇੱਕ ਵਾਰ ਮਾਰੇ, ਬਲੀ ਬੀਰ ਬਾਜੀ ਇੰਤਾਜੀ ਬੇਦਾਰੇ। ਜਿਸੇ ਬਾਣ ਲਾਗੈ ਰਹੇ ਨਾ ਸੰਭਾਰੰ, ਤਨੰਗ ਬੇਦ ਕੈ ਤਾਹੇ ਪਾਰੰਗ ਸਿਧਾਰੰ। ਸਵੈ ਸੁਆਮ ਧਰਮੰ ਸੋ ਬੀਰ ਸੰਭਾਰੇ, ਡੱਕੀ ਡਾਕਨੇ ਭੂਤ ਪ੍ਰੀਤ ਬਕਾਰੇ। ਹਸੈ ਬੀਰ ਬੈਤਾਲ ਔ ਸੁਧ ਸਿਧੰ, ਚਵੀ ਚਾ ਵੰਡਿੰਗ ਉੱਡੀ ਸਿਧੰ। ਹਰੀ ਚੰਦ ਕਰੂਪੇ ਕਮਾਨ ਸਵਾਰੰ, ਪ੍ਰਥਮ ਬਾਜਿਅੰ ਤਾਣ ਬਾਣੰ ਪਹਾਰੰ। ਦੁਤੀਏ ਤਾਕ ਕੈ ਤੀਰ ਮੋਕੂ ਚਲਾਇਆ, ਰਖੀਉ ਦਈਵ ਮੈਂ ਕਾਨ ਛੈ ਕੀ ਸਿਧਾਇਆ। ਤ੍ਰਿਤੀਏ ਬਾਣ ਮਾਰਿਓ ਸੋ ਪੇਟੀ ਮਜ਼ਾਰੰ, ਬਿਦਿੰ ਚਿਲਕੰਤ ਦੁਆਲ ਪਾਰੰ ਮਾਧਿਅੰ। ਚੁਬੀ ਚਿੰਚ ਮਰਮੰ ਕਸ਼ੂ ਕਾਇਨ ਆਇਆ, ਕਲੰ ਕੇਵਲ ਜਾਲੰ ਦਾਸੰ ਬਚਾਇਆ। ਜਬੈ ਬਾਣ ਲਾ ਗਿਓ ਤਬੈ ਰੋਸ ਜਾ ਗਿਓ, ਕਰੰ ਲੈ ਕਮਾਣ ਹਨੰਗ ਬਾਣ ਤਾਣੰ। ਸਵੈ ਬੀਰ ਤਾਏ ਸਰੋਗੰ ਚਲਾਏ, ਤਬੈ ਤਾਕ ਬਾਣੰ ਹਨਿਓ ਏਕ ਜਾਣੰ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਰੋੜ ਰਾਇੰ ਵਹੇ ਕਾਲ ਕਾਇੰ। ਰਣਨ ਤਿਆਗ ਭਾਗੇ ਸਭੈ ਤ੍ਰਾਸ ਪਾਗੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਰਣੰਗ ਜੀਤ ਆਏ ਜਯੰ ਗੀਤ ਗਾਏ, ਧਨੰਗ ਧਨ ਤਾਰ ਬਰਖੇ ਸਭੈ ਸੂਰ ਹਰਖੇ। ਬੜੀ ਕਮਾਲ ਦੀ ਗੱਲ ਹੈ ਸਾਹਿਬੇ ਕਮਾਲ, ਜੰਗ ਯੁੱਧ ਸ਼ਾਸਤਰਾਂ ਦੇ ਸ਼ਹਿਦਾਈ ਪੀਰ ਉਪਾਸ਼ਕ ਗੁਰੂ ਸਾਹਿਬ ਜੀ ਨੇ ਜਦ ਕਲਮ ਫੜੀ ਤਾਂ ਭਾਵੇਂ ਦੁਸ਼ਮਣ ਦਾ ਸੂਰਮਾ ਉਹਦੀ ਸੂਰਮ ਗਤੀ ਨੂੰ ਪ੍ਰਵਾਨ ਕੀਤਾ, ਅਸੀਸ ਦਿੱਤੀ ਹੈ। ਭਾਵੇਂ ਉਹ ਸਾਡੇ ਸੂਰਮੇ ਮਾਰ ਰਿਹਾ ਸੀ, ਜੇ ਆਪਣੇ ਵੱਲੋਂ ਕਿਸੇ ਨੇ ਸੂਰਮਗਤਾਈ ਦਿਖਾਈ ਹੈ ਤਾਂ ਉਸ ਨੂੰ ਵੀ ਸਾਹਿਬ ਨੇ ਅਸੀਸਾਂ ਨਾਲ ਨਿਵਾਜਿਆ। ਫਿਰ ਦੂਸਰਾ ਕਮਾਲ ਕਿ ਸਾਹਿਬ ਦਾ ਕੋਈ ਵੀ ਤੀਰ ਅਜਾਈ ਨਹੀਂ ਗਿਆ, ਜਦੋਂ ਵੀ ਚਿੱਲੇ ਚਾੜਿਆ ਤੀਰ ਉਹ ਟਿਕਾਣੇ 'ਤੇ ਵੱਜਿਆ ਅਤੇ ਆਪਣੇ ਮਕਸਦ ਨੂੰ ਹਾਸਲ ਕੀਤਾ। ਐਸੀ ਕਮਾਲਤਾ ਇਹ ਪਹਿਲੀ ਜੰਗ ਵਿੱਚ ਮੇਰੇ ਪਾਤਸ਼ਾਹ ਜੀ ਨੇ ਦਿਖਾਈ ਹੈ, ਖੁਦ ਦੇਖੀ ਹੈ। ਇੱਧਰ ਹੁਣ ਭਾਜੜ ਪੈ ਗਈ, ਸਭ ਭੱਜੇ ਜਾਂਦੇ ਹਨ, ਬੇੜੀਆਂ 'ਤੇ ਚੜ ਚੜ ਨਦੀ ਨੂੰ ਤਰ ਤਰ ਕੇ, ਲੱਕੜਾਂ ਵਿੱਚ ਸੱਟ ਸੱਟ ਕੇ, ਜਿਸ ਤਰ੍ਹਾਂ ਕਿਸੇ ਕੋ ਦਾਅ ਲੱਗਦਾ ਹੈ ਉਸ ਤਰ੍ਹਾਂ ਦਰਿਆ ਤੋਂ ਪਾਰ ਹੋਈ ਜਾ ਰਹੇ। ਉਹਨਾਂ ਸੁੱਟੀਆਂ ਹੋਈਆਂ ਲੱਕੜਾਂ ਦੇ ਆਸਰੇ ਲੈ ਕੇ, ਘੋੜਿਆਂ 'ਤੇ ਠਿਲ ਠਿਲ ਕੇ, ਤੁੱਲਿਆਂ ਦੇ ਆਸਰੇ ਨਾਲ ਪਾਰ ਨੂੰ ਜਾ ਰਹੇ ਨੇ ਸਾਰੇ ਰਾਜਪੂਤ ਪਠਾਨ ਸ਼ੇੜਾਂ ਵਾਲੇ, ਲੁੱਟਖੋ ਕਰਨ ਵਾਲੇ ਅਹੀਰ ਗੁੱਜਰ ਅਤੇ ਹੋਰ ਪਰਜਾ ਨੇ ਵਹੀਰਾਂ ਪਾ ਕੇ ਜੋ ਆਏ ਸਨ ਪਿੱਛੇ ਨੂੰ ਮੁੜ ਗਏ। ਸਿੱਖ ਦਲ ਹੁਣ ਖੁਸ਼ੀ ਵਿੱਚ ਉਮੜਿਆ, ਪਿੱਛਾ ਕਰਨ ਲੱਗਾ ਉਹਨਾਂ ਦਾ ਕਿ ਇਹਨਾਂ ਨੂੰ ਰਾਜਧਾਨੀ ਤੱਕ ਮਾਰ ਲਈਏ। ਪਰ ਗੁਰੂ ਜੀ ਨੇ ਪਿੱਛਾ ਕਰਦੇ ਜਾ ਰਹੇ ਇਹਨਾਂ ਸੂਰਮਿਆਂ ਨੂੰ ਪਿੱਛੇ ਮੋੜ ਮੰਗਾਇਆ। ਹੁਣ ਪਹਿਲਾ ਕੰਮ ਸੀ ਸੰਗੋ ਸ਼ਾਹ, ਜੀਤ ਮੱਲ ਅਤੇ ਹੋਰ ਸ਼ਹੀਦ ਯੋਧਿਆਂ ਦਾ ਦਾਹ ਸੰਸਕਾਰ ਕਰਨਾ, ਬੁੱਧੂ ਸ਼ਾਹ ਦੇ ਪੁੱਤਰਾਂ ਦਾ ਦਫਨ ਅਤੇ ਕਫਨ ਅਤੇ ਬਾਕੀ ਸਾਰੇ ਸ਼ਹੀਦਾਂ ਦਾ ਅੰਤਮ ਸੰਸਕਾਰ ਕਰਨਾ। ਸੋ ਗੁਰੂ ਆਗਿਆ ਵਿੱਚ ਆਪ ਦੇ ਮਿਹਰ ਭਰੇ ਨੈਣਾ ਹੇਠ ਅਤੇ ਅਸੀਸਾਂ ਵਿੱਚ ਕੀਤਾ ਗਿਆ ਇਹ ਸਾਰੇ ਕਾਰਜ ਕਰਾ ਕੇ ਗੁਰੂ ਜੀ ਆਪਣੇ ਵਿਜਈ ਦਲ ਅਤੇ ਪੀਰ ਬੁੱਧੂ ਸ਼ਾਹ ਅਤੇ ਆਪਣੇ ਸੂਰਮਿਆਂ ਸਮੇਤ ਪਾਉਂਟੇ ਆ ਗਏ। ਜ਼ਖਮੀ ਵੀ ਸਾਰੇ ਨਾਲ ਲੈ ਆਉਂਦੇ ਅਤੇ ਉਹਨਾਂ ਦੇ ਇਲਾਜ ਆਰੰਭ ਕਰ ਦਿੱਤੇ। ਪਾਉਂਟੇ ਇੱਕ ਦਿਨ ਆਰਾਮ ਕਰਕੇ ਫਿਰ ਦੀਵਾਨ ਸੱਜਿਆ। ਇਸ ਵਿੱਚ ਸ੍ਰੀ ਗੁਰੂ ਜੀ ਨੇ ਆਪਣੇ ਉੱਚੇ ਆਦਰਸ਼ ਦਾ, ਸ਼ਤਰੂ ਦਲ ਦਾ ਬਿਨਾਂ ਕਿਸੇ ਕਾਰਨ ਦਿੱਤੇ ਆ ਪੈਣ ਦਾ ਅਤੇ ਅੱਗੋਂ ਦੋਵੇਂ ਹੱਥ ਜੋੜ ਲੱਕ ਦੂਰੇ ਕਰਕੇ ਸ਼ਰਨ ਨਾ ਪੈਣ ਦੇ ਕਾਰਨ ਵੀ ਦੱਸੇ, ਵੀਰਤਾ ਦਾ ਵੇਰਵਾ ਵੀ ਸੂਰਮਿਆਂ ਨੂੰ ਦੱਸਿਆ ਕਿ ਵੀਰ ਰਸ ਅਤੇ ਸ਼ਾਂਤ ਰਸ ਦਾ ਸੰਮੇਲਨ ਸਮਝਾਇਆ।
जदों तक कोई उकसाउंदा नहीं है तदों तक शांत चित रहना चाहिए। जे कोई वादा भी करे तो उसनू शांति विच उत्तर देना चाहिए। फिर भी ना समझे तो उसनू वार्निंग देनी चाहिए है। ते जे हाथ जोड़े दी इज्जत ना रखे पत ना रखे तो फिर वीर रस विच भी उसनू जवाब देना योग है। अंतर आत्मे जोत नाल एक जोत हो उच्चे रह के सुचे आचरण विच वीर रस दा वर्ताओ किवें करना ये दस्या। फिर उन्हां लई असीसां ते आशीर्वादां होईआं जो शहीद होए सन उन्हां लई सुख मंगिया गया। पिछे परिवारां नूं भी हौसला दिता गया। यह भी लिखा है कि पहले आसा दी वार लगी सी फिर पोथी साहब दा पाठ दा भोग पाया कड़ा प्रसाद वरताया क्योंकि गुरु घर विच ये रीत आई है। जरूर ही सतगुरु जी ने इस रीत उत्ते पहरा दिता। हुण जो सूरमे बहादरियां करके जिउंदे आए सन उन्हां ते मेहरा होईआं सतगुरु जी ने सिरपाओ दिते। सैना दे सारे सूरमियां नूं धन दान दिता ते फिर भूआ जी दे त्रै पुत्तां जो बच रहे ते बड़े सूरमे होके लड़े सन उन्हां उत्ते मेहरा होईआं। शहीद होयां नूं वरदान ते शाह संग्राम आदि नाम बख्शे गए। पौंटे ही वड्डे साहिबजादे दा जन्म होया सी। उन्हां दी उम्र इस वेले लगभग कोई 4-5 महीने दी सी। अज दे दीवान विच उन्हां दा नाम युद्ध दी जित करके अजीत सिंह धरिया गया। लौडे पैर गुरु जी इशनान करके तैयार हो रहे सन कि बुद्धू शाह ने विदा मंगी। बुद्धू शाह ते बहुत आत्म मेरा होईआं। उन्हां दे साथियां मरीदां नूं वक्रे तौर ते सतगुरु जी ने 5,000 मोहरां उन्हां दे निर्भाव उन्हां दीआं खुशियां वास्ते बख्शिश कीती। हुण आप कंगा कर रहे सन कि सवार रहे सन कि बुद्धू शाह ने एक कंगा दान मांग लिया। तद सतगुरु जी ने वो दान ककरेजी दस्तार सने दे दिता जो छोटी दस्तार वड्डी दस्तार दे थले सवारी जांदी है। इंज कह लिए कि अपने अंग दा वह कपड़ा पड़दा बुद्धू शाह नाल सांझा कीता। एक पोशाक एक हुक्मनामा भी बख्शिया। फिर साहब सारे वीर बहादुरां दी संभाल करके महंत कृपाल ते भी त्रुटे हन। आपने दूसरी दस्तार केसरी रंग दी बनन वास्ते मंगवाई ते फिर अद्धी वह कृपाल महंत नूं भी बख्शी। महंत जी ने वह अपनी टोपी दे उपर दी बन ली। इस प्रकार दया राम नूं भी एक ढाल बख्शी। सूरमिया विच हुण चाओ सी ते फतेह नाल दिल वधे हुए उमा जागिया होया सन ते उन्हां दी मनसा सी कि फतेह शाह दे पिछा करके उसनों हराया जावे। पर सतगुरु जी ने हौसले विच रहिंदिया और अपने मतहत सिख फौज नूं अपने जाबते विच रहिंदिया समझाया कि ना अबला ते मजलूम ते भजे जांदे वैरी ते कदी भी हमलावर होना नहीं। ये गुरु की आग्या है गुरु की बख्शिश है गुरु की सिख्या है। वाहिगुरु जी का खालसा वाहिगुरु जी की फतेह।